ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲੋਕ ਪਰਲੋਕ ਦੇ ਆਖੇ ਸਰਬ ਕਲਾ ਸਮਰੱਥ ਸਤਿਗੁਰੂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਪਾਵਨ ਹਜ਼ੂਰੀ ਵਿੱਚ ਸੰਧਿਆ ਵੇਲੇ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰਦੇ ਹੋਏ ਸਮੇਂ ਨੂੰ ਆਪ ਜੀ ਸਫਲਾ ਬਣਾ ਰਹੇ ਹੋ। ਜਿੰਨਾ ਵੀ ਵਕਤ ਸਤ ਸੰਗ ਦੀਆਂ ਘੜੀਆਂ ਵਿੱਚ ਜੁੜ ਬੈਠ ਰਹੇ ਹਾਂ, ਸਤਿਗੁਰਾਂ ਦੀ ਪਾਵਨ ਮਹਿਮਾ ਨੂੰ ਸਰਵਣ ਕਰਕੇ ਸਫਲਾ ਬਣਾਈਏ। ਇਤਿਹਾਸ ਦੇ ਪਾਵਨ ਪੰਨਿਆਂ ਤੋਂ ਆਪ ਜੀ ਨੇ ਸਰਵਣ ਕੀਤਾ। ਜਿੱਥੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਜੀ ਸਤਿਗੁਰਾਂ ਦੇ ਵੈਰਾਗ ਵਿਛੋੜੇ ਦੇ ਵਿੱਚ ਦਰਸ਼ਨਾਂ ਦੀ ਤਾਂਘ ਰੱਖਦੇ ਨੇ, ਉੱਥੇ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਕਦੇ ਗੋਇੰਦਵਾਲ ਸਾਹਿਬ, ਕਦੇ ਅੰਮ੍ਰਿਤਸਰ ਵਾਲਾ ਜੀ। ਅੱਜ ਸਤਿਗੁਰਾਂ ਦੀ ਹਜ਼ੂਰੀ ਵਿੱਚ ਇੱਕ ਸਿੱਖ ਆਇਆ ਜਿਹਦਾ ਨਾਂ ਹੈ ਭਾਈ ਕੀਰਤਾ। ਸਬਰਵਾਲ ਦੀ ਜਾਤੀ ਹੈ। ਗਰੀਬ ਨਵਾਜ ਸਤਿਗੁਰਾਂ ਦੇ ਸਨਮੁਖ ਗਲ ਪੱਲਾ ਪਾ ਕੇ ਬੇਨਤੀ ਕਰਦਾ, ਸਾਹਿਬ ਜੀ ਹਿਰਦੇ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹੋ, ਮੇਰਾ ਮਨ ਬੜਾ ਭਟਕਦਾ ਤੇ ਡੋਲਦਾ ਹੈ। ਗਰੀਬ ਨਵਾਜ ਪਾਤਸ਼ਾਹ ਜੀ ਨੇ ਸਿੱਖ ਨੂੰ ਸਮਝਾਇਆ, ਪਿਆਰਿਆ ਜੀਵਨ ਵਿੱਚ ਸੱਚ ਦਾ ਪੱਲਾ ਫੜਨਾ ਹੈ। ਉਹ ਸੱਚ ਜੋ ਅਕਾਲ ਪੁਰਖ ਆਪ ਹੈ, ਜਿਹਦਾ ਨਾਮ ਵੀ ਸੱਚਾ ਹੈ, ਜਿਹਦਾ ਥਾਮ ਵੀ ਸੱਚਾ ਹੈ, ਜਿਹਨੂੰ ਜਪਿਆ ਤੋਂ ਲੋਕ ਤੇ ਪਰਲੋਕ ਦੋਨੋਂ ਹੀ ਸਤਿਆਰ ਬਣ ਜਾਂਦੇ। ਇਹਨਾਂ ਸਾਰੇ ਪ੍ਰਕਰਨਾਂ ਨੂੰ ਆਪਾਂ ਨੇ ਸਰਵਣ ਕੀਤਾ। ਆਓ ਪ੍ਰੇਮ ਦੀ ਸਾਂਝ ਪਾਈਏ, ਆਸੀਸ ਬਖਸ਼ੋ, ਗੱਜ ਵੱਜ ਕੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹੇ ਲੋਕਨ ਮਹਿ ਸੁਖ ਲਹਿ ਸਾਚਾ, ਸੁਰਸਨ ਮਨ ਹੈ ਜੋ ਸਾਚ ਰਚੋ। ਛੋਟੀ ਸੁਲਤਾਨ ਪਿਤਾ ਗੁਰੂ ਰਾਮਦਾਸ ਮਹਾਰਾਜ ਸੋਹਣੇ ਸਿੰਘਾਸਣ ਤੇ ਬਿਰਾਜਮਾਨ ਹਨ। ਹਜ਼ਾਰਾਂ ਹੀ ਸੰਗਤਾਂ ਸਤਿਗੁਰਾਂ ਦੀ ਹਜ਼ੂਰੀ ਵਿੱਚ ਬੈਠੀਆਂ ਨੇ। ਭਾਈ ਤੀਰਥਾ ਗੁਰੂ ਬਾਬਾ ਜੀ ਤੋਂ ਗਿਆਨ ਦੀ ਦਾਤ ਮੰਗਦਾ। ਸਾਹਿਬ ਆਖਣ ਲੱਗੇ, ਸਿੱਖਾ ਸਚਿਆਰ ਬਣ, ਹਿਰਦੇ ਦੇ ਤਲ ਤੋਂ ਸੱਚ ਕਮਾਉਣਾ ਹੈ। ਜਿਸ ਸੱਚ ਦਾ ਸਤਿਕਾਰ ਇਸ ਲੋਕ ਵਿੱਚ ਵੀ ਹੈ, ਪਰਲੋਕ ਵਿੱਚ ਵੀ ਹੈ, ਦੇਵੀ ਦੇਵਤੇ ਵੀ ਕਰਦੇ ਨੇ, ਕਿਉਂਕਿ ਸੱਚ ਕਦੇ ਵੀ ਪੁਰਾਣਾ ਨਹੀਂ ਹੁੰਦਾ।
ਜੁਗਾਂ ਤੋਂ ਪਹਿਲਾਂ ਵੀ ਸੱਚ ਸੱਚਾ ਸੀ, ਅੱਜ ਵੀ ਸੱਚ ਸੱਚਾ ਹੈ ਤੇ ਸਦਾ ਨਵਾਂ ਰਹੇਗਾ। ਜਿਹਨੂੰ ਬਾਣੀ ਦੇ ਬਚਨ ਆਖਦੇ ਨੇ, ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ। ਉਹ ਸੱਚ ਸਾਹਿਬ ਅਕਾਲ ਪੁਰਖ ਪਰਮਾਤਮਾ ਸਦਾ ਹੀ ਨਵਾਂ ਹੈ, ਉਹ ਪੁਰਾਣਾ ਨਹੀਂ ਹੈ। ਸਤਿਗੁਰੂ ਕਹਿੰਦੇ ਉਸ ਨਵੇਂ ਪਰਮਾਤਮਾ ਨੂੰ ਜਿਹੜਾ ਸਦਾ ਹੀ ਇੱਕੋ ਜਿਹਾ ਹੈ, ਉਹਨੂੰ ਪਾਉਣ ਵਾਸਤੇ ਆਪਣੇ ਹਿਰਦੇ ਨੂੰ ਨਿਵਾਣ 'ਚ ਰੱਖਣਾ ਪੈਂਦਾ, ਭਾਂਡਾ ਬਣਾਉਣਾ ਪੈਂਦਾ ਮਨ, ਤੇ ਤਾਂ ਸੱਚ ਹਿਰਦੇ ਵਿੱਚ ਆ ਕੇ ਵਸਦਾ ਹੈ। ਜੇ ਆਪਾਂ ਸਮਰਪਿਤ ਗੁਰੂ ਨੂੰ ਕੀਤਾ ਜਾਵੇ, ਸਾਚ ਪੁਰਖ ਕੇ ਸਤਿਗੁਰ ਸੰਗੇ, ਵਡ ਪੁੰਨਨ ਤੇ ਸਾਚ ਪਰ ਸੰਗੇ। ਵੱਡਿਆਂ ਪੁੰਨਾਂ ਕਰਕੇ, ਕਰਮਾਂ ਕਰਕੇ ਸੱਚਾ ਸਤਿਗੁਰ ਮਿਲਦਾ ਹੈ ਤੇ ਸਤਿਗੁਰ ਦੀ ਸੰਗਤ ਮਿਲਦੀ ਹੈ। ਬਿਨਾਂ ਭਾਗਾਂ ਬਿਨਾਂ ਕਰਮਾਂ ਤੋਂ ਗੁਰੂ ਨਾਨਕ ਦੇ ਘਰ ਦੀ ਸੰਗਤ ਵਿੱਚ ਕੋਈ ਬਹਿ ਨਹੀਂ ਸਕਦਾ। ਜੇ ਕੋਈ ਆ ਵੀ ਗਿਆ ਨਾ, ਉਹ ਚਿੱਤ ਲਾ ਕੇ ਕੁਝ ਸਮਾਂ ਬੈਠੂ, ਜਾਂ ਉਹਨੂੰ ਕੋਈ ਉਲਾਂਭਾ ਮਿਲ ਜਾਣਾ, ਕੋਈ ਸਦਾ ਮਿਲ ਜੂਗਾ, ਤੇ ਜਾਂ ਕੋਈ ਮਨ ਅੰਦਰੋਂ ਫੁਰਨਾ ਕਰਕੇ ਬਾਹਰ ਲੈ ਜੂਗਾ। ਬਿਨਾਂ ਗੁਰੂ ਦੀ ਕਿਰਪਾ ਤੋਂ ਬੈਠਿਆ ਨਹੀਂ ਜਾ ਸਕਦਾ। ਸਤਿਗੁਰੂ ਕਹਿੰਦੇ ਗੁਰੂ ਦਾ ਉਪਦੇਸ਼ ਸੁਣਨਾ, ਉਪਦੇਸ਼ ਕਮਾਉਣਾ, ਇਹ ਬਣਦਾ ਹੀ ਉਦੋਂ ਹੈ ਜਦੋਂ ਸੱਚ ਦਾ ਕਿਣਕਾ ਹਿਰਦੇ ਵਿੱਚ ਉਜਾਗਰ ਹੋਣ ਲੱਗ ਜਾਏ। ਸਤ ਸੰਗਤ ਕਹਿੰਦੇ ਉਹਨੂੰ ਨੇ ਜਿਹ ਸੱਚ ਦਾ ਪ੍ਰਕਾਸ਼ ਹੋਵੇ, ਮਤ ਵਿਚਾਰ ਸਾਚੀ ਕਹੈ, ਸੂਖਮ ਭੇਦ ਏਕੈ ਮਲਹਿ। ਸਤਿਗੁਰੂ ਕਹਿੰਦੇ ਸੱਚ ਬੋਲਣ ਲੱਗੇ ਸੋਚਣਾ ਨਹੀਂ ਪੈਂਦਾ। ਸੱਚ ਬੋਲਣ ਤੋਂ ਪਹਿਲਾਂ ਡਰਨਾ ਨਹੀਂ ਪੈਂਦਾ। ਸੱਚ ਨਿਧੜਕ ਹੈ, ਬੇਧੜਕ ਹੈ, ਬੇਪਰਵਾਹ ਹੈ, ਬੇਮੁਹਤਾਜ ਹੈ। ਸੱਚ ਕਿਸੇ ਦੀ ਲਿਹਾਜ਼ ਨਹੀਂ ਕਰਦਾ। ਗੁਰੂ ਰਾਮਦਾਸ ਮਹਾਰਾਜ ਆਖਣ ਲੱਗੇ ਕਹਿੰਦੇ ਇਹਦੇ ਵਿੱਚ ਵੀ ਇੱਕ ਸੰਦਰਭ ਹੈ। ਸੱਚਾ ਬਣਨਾ ਸੌਖਾ ਨਹੀਂ। ਕਈ ਵਾਰ ਨਾ ਬੰਦਾ ਕਰੂਰਤਾ ਦਾ ਸੱਚ ਬੋਲਦਾ ਹੈ, ਸਾਨੂੰ ਲੱਗਦਾ ਹੈ ਮੈਂ ਤੇ ਸੱਚਾ, ਪਰ ਕਈ ਵਾਰ ਸਾਡਾ ਬੋਲਿਆ ਸੱਚ ਰੱਬ ਨੂੰ ਵੀ ਚੰਗਾ ਨਹੀਂ ਲੱਗਦਾ। ਕਿਉਂ ਨਹੀਂ ਲੱਗਦਾ? ਉਹ ਗੁਰੂ ਰਾਮਦਾਸ ਮਹਾਰਾਜ ਦੱਸਦੇ ਆ, ਕਹਿੰਦੇ ਸੱਚ ਸੁਣਨਾ, ਸੱਚ ਕਮਾਉਣਾ, ਸੱਚ ਬੋਲਣਾ ਤੇ ਸੱਚਿਆਂ ਦੇ ਨਾਲ ਜਾਣਾ ਜਿਗਰੇ ਤੋਂ ਬਿਨਾਂ ਨਹੀਂ ਹੁੰਦਾ। ਗੁਰੂ ਨਾਨਕ ਸਾਹਿਬ ਜੀ ਨੇ ਸੱਚ ਸੁਣਾਇਆ ਬਾਬਰ ਨੂੰ, ਇਹ ਬਾਬਰਾ ਤੂੰ ਬਾਬਰ ਨਹੀਂ, ਤੂੰ ਜਾਬਰ ਹੈ, ਜਰਦਾਨਾ ਹੈ, ਜ਼ੁਲਮੀ ਹੈ। ਜਿਹਨੂੰ ਬਾਣੀ ਨੇ ਲਿਖਿਆ ਸੱਚ ਸੁਣਾਏ ਸੀ ਸੱਚ ਦੀ ਵੇਲਾ। ਜੇ ਸੱਚ ਦੇ ਵੇਲੇ ਸੱਚ ਹੀ ਨਾ ਬੋਲਿਆ ਤੇ ਬਾਅਦ ਵਿੱਚ ਬੋਲਿਆ ਸੱਚ ਕਿਹੜਾ ਹੈ? ਸਾਡੇ ਪਰਿਵਾਰ 'ਚ ਕੋਈ ਬੰਦਾ ਨਸ਼ਾ ਕਰਦਾ ਹੈ, ਮਾੜੇ ਕੰਮ ਕਰਦਾ ਹੈ, ਜਦ ਸਾਨੂੰ ਪਤਾ ਸੀ ਉਦੋਂ ਅਸੀਂ ਪਰਦਾ ਪਾਈ ਬੈਠੇ ਹਾਂ, ਨਾ ਕਿਹਾ ਨਾ ਕਹਿਣ ਦਿੱਤਾ ਕਿਸੇ ਨੂੰ। ਅੱਜ ਜੇ ਉਹ ਬੰਦਾ ਨੰਗਾ ਚਿੱਟਾ ਲੋਕਾਂ ਸਾਹਮਣੇ ਆ ਗਿਆ, ਲੋਕੀ ਕਹਿੰਦੇ ਨਸ਼ਾ ਕਰਦਾ ਹੈ, ਹੁਣ ਪਰਿਵਾਰ ਵੀ ਖਿਲਾਫਤ ਕਰਦਾ ਹੈ, ਕਹਿੰਦੇ ਹਾਂ ਜੀ ਇਹ ਤੇ ਬਹੁਤ ਗਲਤ ਹੈ, ਅਸੀਂ ਤੇ ਬੜਾ ਔਖਾ ਕੱਢਿਆ। ਸੱਚ ਹੁਣ ਬੋਲਿਆ ਹੈ ਜਾਂ ਉਦੋਂ ਸੱਚ ਸੀ ਜਦੋਂ ਪਤਾ ਲੱਗਾ ਸੀ? ਸੱਚ ਉਦੋਂ ਸੀ ਜਿੱਦਣ ਗਲਤੀ ਦਾ ਅਹਿਸਾਸ ਪਤਾ ਲੱਗਿਆ, ਉਸੇ ਦਿਨ ਵਿਰੋਧ ਕਰਨਾ ਸੀ। ਬੜੇ ਲੋਕ ਤੁਹਾਨੂੰ ਮਿਲਣਗੇ, ਮਿੱਤਰ ਬਣ ਕੇ ਸਾਰੀ ਜ਼ਿੰਦਗੀ ਇਕੱਠੇ ਰਹਿੰਦੇ, ਰਿਸ਼ਤੇਦਾਰ ਬਣ ਕੇ ਇਕੱਠੇ ਰਹਿੰਦੇ ਆ, ਪਰ ਜਿੱਦਣ ਕਿਤੇ ਊਚ ਨੀਚ ਹੋ ਜੇ ਫਿਰ ਉਹ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਘਾਟਾਂ ਵਾਧਾਂ ਨੇ ਫਿਰ ਉਹੀ ਰਲ ਕੇ ਸੁਣਾਉਂਦੇ ਆ, ਕਹਿੰਦੇ ਆਹ ਤੇਰੇ 'ਚ ਕਮੀ ਸੀ, ਤੂੰ ਆਹ ਕੀਤਾ। ਤੇ ਬੰਦਾ ਕਹਿੰਦਾ ਯਾਰ ਜਦੋਂ ਕਰਦਾ ਸੀ ਉਦੋਂ ਕਿਉਂ ਨਹੀਂ ਬੋਲਿਆ? ਜਿੱਦਣ ਤੈਨੂੰ ਮੈਂ ਗਲਤ ਲੱਗਿਆ ਸੀ ਉਦੋਂ ਤੂੰ ਮੇਰੀ ਗਲਤੀ ਤੇ ਪਰਦਾ ਕਿਉਂ ਪਾਇਆ? ਅੱਜ ਤੂੰ ਸੱਚਾ ਬਣ ਗਿਆ ਵੀ ਮੈਨੂੰ ਵੀ ਪਤਾ ਇਹ ਆਹ ਖਾਂਦਾ ਸੀ, ਮੈਨੂੰ ਪਤਾ ਇੱਥੇ ਜਾਂਦਾ ਸੀ, ਅੱਜ ਕਿਉਂ ਬੋਲਿਆ? ਸਤਿਗੁਰੂ ਕਹਿੰਦੇ ਸੱਚ ਹਮੇਸ਼ਾ ਸੱਚ ਦੇ ਵੇਲੇ ਤੇ ਬੋਲਿਆ ਜਾਂਦਾ ਹੈ। ਲੰਘੇ ਵਕਤ ਤੋਂ ਬਾਅਦ ਕਿਸੇ ਗੱਲ ਦਾ ਕੋਈ ਮੁੱਲ ਨਹੀਂ ਹੁੰਦਾ। ਜਦੋਂ ਸੱਚ ਬੋਲਣ ਦਾ ਵੇਲਾ ਸੀ ਉਦੋਂ ਤੇ ਬੰਦਾ ਡਰ ਗਿਆ, ਸਮਝੌਤਾ ਕਰ ਗਿਆ ਵੀ ਜੇ ਮੈਂ ਸੱਚੀ ਗੱਲ ਕਹਿਤੀ ਘਰ ਟੁੱਟ ਜੂ, ਪਰਿਵਾਰ ਟੁੱਟ ਜੂ, ਰਿਸ਼ਤਾ ਖਰਾਬ ਹੋ ਜੂ, ਲੋਕ ਕੀ ਕਹਿਣਗੇ? ਉਹ ਵਕਤ ਬਤੀਤ ਹੋ ਗਿਆ ਤੇ ਹੁਣ ਕਹਿੰਦਾ ਜੀ ਮੈਂ ਸੱਚੀ ਗੱਲ ਬੋਲਦਾ, ਮੈਂ ਤੇ ਬੜਾ ਔਖਾ ਕੱਟਿਆ ਇਹਦੇ ਨਾਲ।
ਲੋਕੀ ਕਹਿੰਦੇ ਉਦੋਂ ਕਿਉਂ ਨਹੀਂ ਬੋਲਿਆ? ਅੱਜ ਤੇਰਾ ਸੱਚ ਸੱਚ ਨਹੀਂ, ਕਿਉਂਕਿ ਅੱਜ ਤੇਰੀ ਗੱਲ ਤੇਰੇ ਮਤਲਬ ਲਈ ਬੋਲੀ ਜਾ ਰਹੀ ਹੈ। ਅੱਜ ਮੈਂ ਜੋ ਬੋਲ ਰਿਹਾ ਨਾ, ਆਪਣੇ ਕਿਸੇ ਮਿੱਤਰ ਦੇ ਖਿਲਾਫ ਜੇ ਮੈਂ ਬੋਲਾਂ ਤੇ ਜਦੋਂ ਮੈਨੂੰ ਬੁਰਾ ਲੱਗਿਆ ਮੈਂ ਉਦੋਂ ਕਿਉਂ ਨਾ ਬੋਲਿਆ? ਅੱਜ ਕਿਉਂ ਬੋਲਦਾ? ਕਿਉਂਕਿ ਅੱਜ ਉਹ ਮੈਨੂੰ ਚੰਗਾ ਨਹੀਂ ਲੱਗਦਾ। ਅੱਜ ਮੇਰਾ ਉਹਦੇ ਨਾਲ ਫਰਕ ਪਿਆ ਹੋਇਆ ਹੈ ਕਿ ਫਿਰ ਇਹ ਸੱਚ ਹੈ ਮੇਰਾ? ਨਹੀਂ, ਇਹ ਮਤਲਬ ਦੱਸਦੀ ਹੈ, ਇਹ ਚਲਾਕੀ ਹੈ। ਸੱਚ ਤੇ ਉਹ ਸੀ ਕਿ ਮੈਂ ਸੱਚੀ ਗੱਲ ਕਹਿਤੀ, ਇਹਨੂੰ ਚੰਗੀ ਲੱਗੇ ਭਾਵੇਂ ਬੁਰੀ ਲੱਗੇ, ਇਹ ਅਪਣਾਵੇ ਭਾਵੇਂ ਨਾ ਅਪਣਾਵੇ, ਸੱਚ ਸੱਚੀ ਹੈ ਬੇਪਰਵਾਹ। ਸਤਿਗੁਰੂ ਕਹਿੰਦੇ ਸੱਚ ਐਸਾ ਹੁੰਦਾ ਹੈ ਕਿਸੇ ਦੀ ਮੁਤਾਜੀ ਨਹੀਂ ਕਰਦਾ, ਤੇ ਸੱਚ ਬੋਲਣ ਵਾਲੇ ਰੱਬ ਤੋਂ ਬਿਨਾ ਕਿਸੇ ਤੋਂ ਡਰਦੇ ਨਹੀਂ। ਸੱਚ ਕਹੇ ਕਿਸ ਕੋ ਹੋਏ ਬੁਰੋ, ਕਹਾਂ ਕੂਰ ਕੇ ਸੱਚ ਪਰ ਹਰੋ। ਇੱਕ ਬਚਨ ਬਹੁਤ ਵੱਡਾ ਗੁਰੂ ਰਾਮਦਾਸ ਪਾਤਸ਼ਾਹ ਨੇ ਆਖਿਆ, ਕਹਿੰਦੇ ਸਾਰੀ ਜ਼ਿੰਦਗੀ ਸੱਚ ਬੋਲਣਾ ਚਾਹੀਦਾ ਹੈ, ਪਰ ਜੇ ਸੱਚ ਬੋਲ ਕੇ ਕਿਸੇ ਦਾ ਨੁਕਸਾਨ ਹੋ ਰਿਹਾ ਉੱਥੇ ਝੂਠ ਬੋਲਣਾ ਵੀ ਸੱਚ ਤੋਂ ਕਿਤੇ ਵੱਡਾ ਹੈ। ਉਹ ਸਤਿਨਾਮ, ਤੁਹਾਡੇ ਸੱਚ ਨਾਲ ਕਿਸੇ ਦੀ ਨੌਕਰੀ ਜਾ ਰਹੀ ਹੈ, ਤੁਹਾਡੇ ਸੱਚ ਦੇ ਨਾਲ ਕਿਸੇ ਦੇ ਪੇਟ ਤੇ ਲੱਤ ਵੱਜ ਰਹੀ ਹੈ, ਕਿਸੇ ਦੀ ਜ਼ਿੰਦਗੀ ਜਾ ਰਹੀ ਹੈ। ਤੁਸੀਂ ਜੱਜ ਸਾਹਮਣੇ ਬਿਆਨ ਦੇਤਾ ਵੀ ਹਾਂ ਇਹ ਬੰਦੇ ਦਾ ਥੋੜਾ ਬਹੁਤਾ ਹੱਥ ਸੀ, ਮੈਂ ਵੇਖਿਆ, ਪਰ ਜੇ ਤੁਸੀਂ ਆਖ ਕੇ ਮੈਂ ਨਹੀਂ ਵੇਖਿਆ, ਉਹਦੀ ਜਾਨ ਬਚ ਰਹੀ ਸੀ, ਜ਼ਿੰਦਗੀ ਬਚਦੀ ਸੀ। ਸਤਿਗੁਰੂ ਕਹਿੰਦੇ ਐਸਾ ਸੱਚ ਘਾਤਕ ਹੈ ਜਿਹੜਾ ਸੱਚ ਕਿਸੇ ਦਾ ਉਜਾੜ ਕਰ ਦੇਵੇ, ਜਿਹੜਾ ਸੱਚ ਕਿਸੇ ਨੂੰ ਬਰਬਾਦ ਕਰ ਦੇਵੇ, ਉਹ ਸੱਚ ਸੱਚ ਨਹੀਂ ਹੁੰਦਾ। ਬੜੇ ਲੋਕ ਜ਼ਿੰਦਗੀ ਇਸੇ ਕਰਕੇ ਇਕੱਲੇ ਰਹਿ ਗਏ, ਉਹ ਸੱਚ ਤੇ ਬੋਲਦੇ ਸੀ, ਵਕਤ ਨਹੀਂ ਸੀ ਵਿਚਾਰਦੇ। ਆਖੋ ਸਤਿਨਾਮ। ਗੁਰਬਾਣੀ ਨੇ ਵੀ ਕਿਹਾ ਵੀ ਸੱਚ ਬੋਲ ਤੇ ਵਕਤ ਵਿਚਾਰ, ਆਪਣੇ ਭਲੇ ਵਾਸਤੇ ਝੂਠ ਨਹੀਂ ਬੋਲਣਾ ਵੀ ਇੱਥੇ ਤੇ ਮੇਰੀ ਨੌਕਰੀ ਬਚਦੀ, ਇੱਥੇ ਮੇਰਾ ਫਾਇਦਾ ਹੁੰਦਾ ਤੇ ਮੈਂ ਝੂਠ ਬੋਲ ਕੇ ਵੇਖ ਲਾ। ਨਹੀਂ, ਕਹਿੰਦੇ ਕੋਈ ਬੰਦਾ ਮੁਸੀਬਤ 'ਚ ਫਸਿਆ ਹੈ, ਤੇਰਾ ਇੱਕ ਝੂਠ ਬੋਲਿਆ ਤਾਂ ਉਹਦੀ ਮੁਸੀਬਤ ਹੱਲ ਹੋ ਰਹੀ ਹੈ, ਉਹਦੀ ਜਾਨ ਸੌਖੀ ਹੋ ਰਹੀ ਹੈ। ਕਹਿੰਦੇ ਉੱਥੇ ਬੋਲਿਆ ਝੂਠ, ਸਤਿਗੁਰੂ ਕਹਿੰਦੇ ਸੱਚ ਦੇ ਬਰਾਬਰ ਹੈ। ਤੇ ਜੇ ਤੂੰ ਉੱਥੇ ਸੱਚ ਬੋਲ ਉਹਦਾ ਨੁਕਸਾਨ ਕੀਤਾ, ਤੈਨੂੰ ਰੱਬ ਨੇ ਵੀ ਬਖਸ਼ਣਾ ਨਹੀਂ। ਆਖੋ ਸਤਿਨਾਮ। ਉਹ ਵੀ ਨਹੀਂ ਬਖਸ਼ੇ, ਕਿਉਂਕਿ ਉਹਦਾ ਸੱਚ ਤੇ ਕਦੇ ਕਿਸੇ ਦਾ ਬੁਰਾ ਕਰਦਾ ਹੀ ਨਹੀਂ। ਤੇਰਾ ਸੱਚ ਜੇ ਕਿਸੇ ਦਾ ਘਰ ਉਜਾੜਦਾ ਹੈ, ਤੇਰਾ ਸੱਚ ਕਿਸੇ ਦਾ ਦਿਲ ਤੋੜਦਾ ਹੈ, ਬੰਦਿਆ ਤੇਰਾ ਸੱਚ ਕਿਸੇ ਨੂੰ ਬਰਬਾਦੀ ਦੇ ਮੁਹਾਨੇ ਤੇ ਲੈ ਕੇ ਚਲਿਆ ਜਾਂਦਾ ਹੈ, ਉਹ ਸੱਚ ਸੱਚ ਨਹੀਂ, ਉਹ ਫਰੇਬ ਹੈ, ਉਹ ਚਲਾਕੀ ਹੈ, ਚਾਲਬਾਜ਼ੀ ਹੈ। ਗੁਰੂ ਰਾਮਦਾਸ ਮਹਾਰਾਜ ਆਖਣ ਲੱਗੇ, ਸਿੱਖਾ ਜੀਵਨ ਵਿੱਚ ਸੱਚ ਹੀ ਬਣਾਉਣਾ ਹੈ, ਪਰ ਐਸੀ ਥਾਂ ਤੇ ਸੱਚ ਤੋਂ ਗੁਰੇਜ਼ ਕਰਨਾ ਜਿਹੜੇ ਬੋਲਿਆ ਤੋਂ ਕਿਸੇ ਦਾ ਘਰ ਖਰਾਬ ਹੁੰਦਾ ਹੋਵੇ, ਟੁੱਟਦਾ ਹੋਵੇ, ਕਿਸੇ ਦੀ ਬਰਬਾਦੀ ਹੁੰਦੀ ਹੋਵੇ, ਉੱਥੇ ਇੱਕ ਝੂਠ ਬੋਲਿਆ ਹੋਇਆ 100 ਸੱਚ ਦੇ ਸਮਾਨ ਹੈ। ਇਸ ਪਰ ਇੱਕ ਪਰ ਸੰਗ ਸੁਣ ਲਿਓ, ਨਿਰਣੈ ਕਰ ਪੁਨ ਕਹਿਨ ਕਰੇ ਹੋ। ਸੰਗਤਾਂ ਦੇ ਭਰੇ ਦਰਬਾਰ ਵਿੱਚ ਗੁਰੂ ਨਾਨਕ ਸਾਹਿਬ ਦੀ ਜੋਤ ਗੁਰੂ ਰਾਮਦਾਸ ਮਹਾਰਾਜ ਇੱਕ ਪ੍ਰਸੰਗ ਸੁਣਾਉਣ ਲੱਗੇ। ਕਹਿੰਦੇ ਸਿੱਖੋ ਨਿਰਣਾ ਆਪ ਕਰ ਲਿਓ। ਇੱਕ ਭਲੇ ਵੇਲੇ ਦੀ ਗੱਲ ਹੈ। ਭਲਾ ਵੇਲਾ ਕਿਉਂ ਕਿਹਾ ਜਾਂਦਾ? ਜਿਨ੍ਹਾਂ ਵੇਲਿਆਂ ਵਿੱਚ ਸ਼ੋਰ ਸ਼ਰਾਬਾ ਘੱਟ ਸੀ, ਲੋਕ ਇੱਕ ਦੂਜੇ ਦੀ ਜ਼ਿੰਦਗੀ 'ਚ ਝਾਕ ਨਹੀਂ ਸੀ ਰੱਖਦੇ, ਆਪਣੇ ਤੱਕ ਮਤਲਬ ਰੱਖਦੇ ਸੀ। ਉਹਨੂੰ ਕਹਿੰਦੇ ਸੀ ਭਲੇ ਦੌਰ, ਭਲੇ ਵੇਲੇ। ਕੋਈ ਕਿਸੇ ਦੀ ਤਰੱਕੀ ਤੋਂ ਦੁਖੀ ਨਹੀਂ, ਕੋਈ ਕਿਸੇ ਦੇ ਹਾਸਿਆਂ ਤੋਂ ਦੁਖੀ ਨਹੀਂ, ਹਰ ਬੰਦਾ ਆਪੋ ਆਪਣੀ ਜ਼ਿੰਦਗੀ ਜਿਉਂਦਾ ਸੀ। ਤੇ ਹੁਣ ਇਹ ਵੇਲਾ ਬੁਰਾ ਕਿਉਂ ਲੱਗੀ ਜਾਂਦਾ ਹੈ? ਇੱਥੇ ਕੋਈ ਕਿਸੇ ਦੀ ਖੁਸ਼ੀ ਤੋਂ ਖੁਸ਼ ਨਹੀਂ ਹੈ, ਦੁਖੀ ਹੈ। ਆਪਣੀ ਖੁਸ਼ੀ ਤੋਂ ਖੁਸ਼ ਕੋਈ ਨਹੀਂ, ਦੂਜੇ ਦੇ ਸੁੱਖਾਂ ਤੋਂ ਅਸੀਂ ਪਰੇਸ਼ਾਨ, ਪੀੜਤ ਹਾਂ। ਸਾਨੂੰ ਬਿਮਾਰੀਆਂ ਲੱਗੀਆਂ ਨੇ, ਦੂਜੇ ਨੂੰ ਹੱਸਦਾ ਵੇਖ, ਦੂਜੇ ਨੂੰ ਖੁਸ਼ ਵੇਖ, ਦੂਜੇ ਨੂੰ ਨੱਚਦਾ ਵੇਖ। ਪਰ ਕਹਿੰਦੇ ਉਸ ਵਕਤ ਦਾ ਜ਼ਿਕਰ ਗੁਰੂ ਸਾਹਿਬ ਕਰਦੇ ਆ, ਕਹਿੰਦੇ ਜਦੋਂ ਸੱਚ ਵੀ ਕਿਸੇ ਨੇ ਬੋਲਿਆ, ਪਰ ਉਹ ਸੱਚ ਸੱਚ ਨਹੀਂ ਸੀ। ਧਿਆਨ ਦੇ ਕੇ ਸੁਣੋ। ਮਰਦ ਉਪਦੇਸ਼ ਦੇ ਰਹੇ ਆ ਨਾ ਵੀ ਸੱਚ ਕਮਾਉਣਾ ਹੈ, ਸੱਚ ਬੋਲਣਾ ਹੈ, ਸਚਿਆਰ ਹੋਣਾ ਹੈ। ਉਹ ਹੋਇਆ ਕਿਵੇਂ ਜਾਏਗਾ? ਗੁਰੂ ਸਾਹਿਬ ਦਾ ਹੁਕਮ ਮੰਨ ਕੇ। ਝੂਠ ਨੂੰ ਜੀਵਨ ਵਿੱਚ ਥਾਂ ਨਹੀਂ। ਝੂਠ ਸਿੱਖ ਦਾ ਏਮ ਨਹੀਂ, ਝੂਠ ਸਿੱਖ ਦਾ ਨਿਸ਼ਾਨਾ ਨਹੀਂ, ਝੂਠ ਸਿੱਖ ਦੇ ਜ਼ਿੰਦਗੀ ਦਾ ਮਿਸ਼ਨ ਨਹੀਂ ਹੈ। ਇਹ ਤੇ ਬਾਹਰ ਹੈ। ਝੂਠ ਕਲਯੁਗ ਦੀ ਪਹਿਚਾਣ ਹੈ, ਪਰ ਕਿਸੇ ਬੁਰੇ ਵਕਤ ਤੇ ਬੋਲਿਆ ਹੋਇਆ ਝੂਠ ਕਿਸੇ ਦੀ ਜ਼ਿੰਦਗੀ ਸਵਾਰਦਾ ਤੇ ਚੰਗਾ ਹੈ।
ਤੇ ਬੁਰੇ ਵਕਤ ਤੇ ਬੋਲਿਆ ਸੱਚ, ਜੇ ਕਿਸੇ ਨੂੰ ਬਰਬਾਦ ਕਰ ਦਿੰਦਾ ਤੇ ਝੂਠ ਤੋਂ ਵੀ ਬੁਰਾ ਹੈ, ਕਿਉਂਕਿ ਭਲਾ ਨਹੀਂ ਕਰ ਰਹੇ। ਸਤਿਗੁਰੂ ਕਹਿੰਦੇ ਆਓ ਇੱਕ ਉਸ ਵਕਤ ਦਾ ਪ੍ਰਸੰਗ ਸੁਣਾਈਏ ਜੋ ਜ਼ਮਾਨੇ ਦੇ ਲੋਕਾਂ ਵਿੱਚ ਪ੍ਰਗਟ ਹੋ ਗਿਆ। ਬੜਿਆਂ ਨੇ ਬੜਾ ਕੁਝ ਸੁਣਿਆ ਏ। ਥਿਰਿਓ ਸਾਧ ਇੱਕ ਨਿਰਪ ਕੇ ਦੁਆਰੇ, ਬੈਠੇ ਕੇਤਕ ਮਾਸ ਗੁਜ਼ਾਰੇ। ਇੱਕ ਸਾਧੂ ਘਰ-ਬਾਰ ਪਰਿਵਾਰ ਛੱਡ ਕੇ ਤਪੱਸਵੀ ਬਣ ਗਿਆ। ਕਈ ਸਾਲ ਜ਼ਿੰਦਗੀ ਦੇ 12-14 ਸਾਲ ਜੰਗਲ ਵਿੱਚ ਬਹਿ ਕੇ ਤਪ ਕੀਤਾ, ਤਪ ਵੀ ਘੋਰ। ਕਹਿੰਦੇ ਰੱਬ ਦੀ ਬਹੁਤ ਕਿਰਪਾ ਹੋ ਗਈ, ਜਿਹੜਾ ਵਚਨ ਜਿਹਨੂੰ ਕਹਿ ਦਿਆ ਕਰੇ ਉਹ ਪੂਰਾ ਹੋ ਜਾਇਆ ਕਰੇ, ਕਿਉਂਕਿ ਭਗਤੀ ਕੀਤੀ ਹੈ, ਤਪੱਸਿਆ ਕੀਤੀ ਹੈ। ਇੱਕ ਦਿਨ ਤਪੱਸਿਆ ਕਰਦੇ ਕਰਦੇ, ਬੰਦਗੀ ਕਰਦੇ ਕਰਦੇ ਇੱਕ ਸ਼ਖਸ ਮਿਲਿਆ ਦਰਿਆਵੀ। ਕਹਿੰਦਾ ਮਹਾਂਪੁਰਸ਼, ਇੰਨਾ ਤਪ ਕਰਕੇ, ਇੰਨੀ ਬੰਦਗੀ ਕਰਕੇ ਜੰਗਲਾਂ 'ਚ ਕੀ ਕਰਦੇ ਹੋ? ਆਓ ਧਰਤੀ ਤੇ ਲੋਕਾਂ ਵਿੱਚ ਵਿਚਰੋ, ਤੁਹਾਨੂੰ ਵੇਖ ਕਿਸੇ ਦਾ ਜੀਵਨ ਬਦਲੇ, ਤੁਹਾਨੂੰ ਵੇਖ ਕਿਸੇ ਦਾ ਭਲਾ ਹੋਵੇ। ਮਹਾਂਪੁਰਸ਼ਾਂ ਨੂੰ ਗੱਲ ਚੰਗੀ ਲੱਗੀ। ਫਿਰ ਉਹ ਸੱਜਣ ਨੇ ਇੱਕ ਗੱਲ ਹੋਰ ਕਹਿਤੀ, ਕਹਿੰਦਾ ਇੱਥੇ ਜੰਗਲਾਂ ਦੇ ਪੱਤੇ ਖਾਣੇ ਹੋ, ਪਿੰਡਾਂ ਵਿੱਚ ਵਿਚਰੋਗੇ, ਲੋਕ ਪ੍ਰਸ਼ਾਦਾ ਦੇਣਗੇ, ਦੁੱਧ ਛਕਾਉਣਗੇ, ਤੁਹਾਨੂੰ ਤੇ ਭੁੱਖੇ ਵੀ ਨਹੀਂ ਰਹਿਣਾ ਪੈਣਾ। ਬੜੀ ਤਪੱਸਿਆ ਬੰਦਗੀ ਤੁਸੀਂ ਕਰ ਲਈ, ਹੁਣ ਤੇ ਤੁਹਾਡਾ ਛਕਣ ਛਕਾਉਣ ਦਾ ਵੇਲਾ ਹੈ। ਕਹਿੰਦੇ ਉਹ ਭਲੇ ਸਮੇਂ 'ਚ ਮਹਾਂਪੁਰਸ਼ਾਂ ਨੇ ਗੱਲ ਮੰਨ ਲਈ। ਕਿਸੇ ਸ਼ਹਿਰ ਜਾ ਕੇ, ਜਿਸ ਸ਼ਹਿਰ ਵਿੱਚ ਸਾਧੂ ਆਇਆ, ਕਹਿੰਦੇ ਉਸ ਸ਼ਹਿਰ ਦਾ ਰਾਜਾ ਬੜਾ ਧਰਮਾਤਮਾ ਸੀ। ਧਰਮਾਤਮਾ ਬਦਲਿਆ ਵੀ ਉਹ ਧਰਮ ਪਹਿਲਾਂ ਰੱਖਦਾ ਸੀ। ਦੇਖੋ ਪੁਰਾਣੇ ਸਮੇਂ ਦੇ ਜਿੰਨੇ ਰਾਜੇ ਮਹਾਰਾਜੇ ਹੋਏ ਆ, ਉਹ ਪਹਿਲਾਂ ਧਰਮੀ ਸੀ, ਫਿਰ ਰਾਜੇ ਸੀ। ਇਸੇ ਕਰਕੇ ਉਹਨਾਂ ਨੂੰ ਭਗਵਾਨ ਦੇ ਦਰਜੇ ਦਿੱਤੇ ਗਏ ਵੀ ਫਲਾਣਾ ਰਾਜਾ ਭਗਵਾਨ ਦਾ ਰੂਪ ਹੈ, ਕਿਉਂਕਿ ਉਹ ਆਪਣੀ ਪ੍ਰਜਾ ਨੂੰ ਧੀਆਂ ਪੁੱਤਾਂ ਤੋਂ ਵੱਧ ਪਿਆਰ ਕਰਦੇ ਸੀ। ਸਾਧੂ ਚੱਲੇ, ਕਹਿੰਦੇ ਕਈ ਸਾਲ ਤੇ ਸ਼ਹਿਰ ਚੋਂ ਮੰਗ ਰੋਟੀ ਖਾਂਦੇ ਰਹੇ। ਇੱਕ ਦਿਨ ਸਹਿਜ ਸੁਭਾਅ ਰਾਜੇ ਦੇ ਦਰਵਾਜ਼ੇ ਤੇ ਆ ਗਏ। ਪਤਾ ਰਾਜੇ ਨੂੰ ਵੀ ਲੱਗ ਗਿਆ। ਉਹਨੇ ਕਿਹਾ ਵੀ ਵੇਖ, ਕੀ ਪਤਾ ਕਿਹੜੇ ਰੂਪ ਵਿੱਚ ਰੱਬ ਸਾਡੇ ਘਰੇ ਆਉਂਦਾ ਹੈ। ਰਾਜਾ ਆਪਣੇ ਵਜ਼ੀਰਾਂ ਨੂੰ ਕਹਿੰਦਾ ਹੈ, ਕਹਿੰਦਾ ਇਹਨਾਂ ਮਹਾਂਪੁਰਸ਼ਾਂ ਨੂੰ ਦੋਨੇ ਤਿੰਨੇ ਵੇਲੇ ਪ੍ਰਸ਼ਾਦਾ ਦੇ ਦਿਆ ਕਰੋ ਭਾਈ, ਜੋ ਮੰਗਦੇ ਆ, ਕੋਈ ਕੱਪੜਾ, ਬਸਤਰ, ਭੋਜਨ, ਮਾਇਆ। ਰਾਜਾ ਕਹਿੰਦਾ ਪਰਦਾ ਨਹੀਂ ਕਰਿਆ, ਕਿਉਂਕਿ ਲਿਬਾਸ ਸਭ ਨੂੰ ਹੈ। ਮਹਾਂਪੁਰਸ਼ ਬੈਠ ਕੇ ਦਰਵਾਜ਼ੇ ਤੇ, ਬਾਬਾ ਜੀ ਨੂੰ ਲੱਗੀਆਂ ਮੌਜਾਂ। ਸਵੇਰੇ ਵੀ 36 ਪ੍ਰਕਾਰ ਦੇ ਭੋਜਨ, ਦੁਪਹਿਰੇ ਵੀ ਭੋਜਨ, ਸ਼ਾਮੀ ਵੀ ਭੋਜਨ। ਰੱਬ ਦਾ ਸ਼ੁਕਰ ਕਰਦੇ, ਕਹਿੰਦੇ ਵਾਹ ਵੇ ਰੱਬਾ, ਥੋੜੀ ਜਿਹੀ ਭਗਤੀ ਕੀਤੀ, ਸੇਵਾ ਹੀ ਸੇਵਾ ਹੁੰਦੀ ਆ। ਕੋ ਸਭ ਨਾਮ ਮਤਲਬ ਮਹਾਂਪੁਰਖਾਂ ਨੇ ਤਪ ਕੀਤਾ। ਉਹ ਤਪ ਕਰਨ ਤੋਂ ਬਾਅਦ ਆਪਣੇ ਕਰਮ ਖਰਾਬ ਕਰਨੇ ਸ਼ੁਰੂ ਕਰਤੇ, ਭਾਵ ਲੋਕਾਂ ਦੇ ਘਰ ਦੀ ਰੋਟੀ ਖਾਣੀ ਸ਼ੁਰੂ ਕਰਤੀ। ਉਹਦਾ ਭਾਰ ਰਾਜੇ ਦਾ ਸਾਧੂ ਤੇ ਹੋਣਾ, ਜਿਹਦੇ ਘਰ ਦੇ ਪ੍ਰਸ਼ਾਦਾ ਪੱਕਿਆ, ਉਹ ਛਕਣ ਵਾਲੇ ਤੇ ਵੀ ਅਸਰ ਪੈਂਦਾ, ਪ੍ਰਭਾਵ ਪੈਂਦਾ। ਉਹਦੇ ਪੁੰਨ ਛਕਾਉਣ ਵਾਲੇ ਨੂੰ ਮਿਲ ਜਾਂਦੇ ਤੇ ਛਕਣ ਵਾਲੇ ਕੋਲ ਉਹਦੇ ਆ ਜਾਂਦੇ ਜਿਹਦੀ ਇਹੋ ਜਿਹੀ ਕਮਾਈ ਹੋਈ। ਕਹਿੰਦੇ ਰਾਜਾ ਰੋਜ਼ ਪ੍ਰਸ਼ਾਦਾ ਭੇਜਦਾ ਹੈ, ਮੱਥਾ ਵੀ ਟੇਕਦਾ ਹੁੰਦੇ ਜਾਂਦੇ ਵੀ ਮਹਾਂਪੁਰਸ਼ ਨੇ। ਸਾਧੂ ਬਾਹਰ ਹੀ ਬਹਿ ਗਏ। ਹੁਣ ਸਾਧੂ ਨੇ ਆਪਣੀ ਤਪੱਸਿਆ ਘਟਾ ਲਈ, ਲੋਕ ਮੱਥਾ ਟੇਕਣ ਲੱਗੇ। ਜਿਹਦਾ ਸਤਿਕਾਰ ਇੱਕ ਰਾਜਾ ਕਰਦਾ, ਪ੍ਰਜਾ ਤੋਂ ਨਹੀਂ ਕਰੂ। ਮਹਾਂਪੁਰਸ਼ਾਂ ਨੇ ਸਾਹਮਣੇ ਆਪਣਾ ਠੀਹਾ ਲਾ ਲਿਆ, ਛੰਦ ਪਾ ਲਈ, ਰਾਜ ਪਹਿਲਾ। ਰਾਜਾ ਇੰਨਾ ਚੰਗਾ ਸੀ, ਉਹਨੇ ਕਦੇ ਨਹੀਂ ਕਿਹਾ ਗਰੀਬੜਾ ਸਾਧ ਸਾਡੇ ਰਾਜ ਭਾਗ ਦੀ ਸ਼ਾਨ ਖਰਾਬ ਕਰਦਾ, ਮਹਿਲਾ ਦੇ ਕੋਲੇ ਕਿਉਂ ਬੈਠਾ? ਕਹਿੰਦਾ ਸਾਧੂਆਂ ਦੀ ਮੌਜ ਹੈ, ਜਿੱਥੇ ਮਰਜ਼ੀ ਬਹਿ ਜਾ। ਕਹਿੰਦੇ ਮਹਾਂਪੁਰਸ਼ਾਂ ਨੇ ਰੋਜ਼ ਪ੍ਰਸ਼ਾਦਾ ਛਕਣਾ, ਅਸੀਸਾਂ ਦੇਣੀਆਂ ਜੀ, ਲੋਕਾਂ ਨੇ ਮੱਥੇ ਟੇਕਣੇ। ਹੁਣ ਇਹਨਾਂ ਚੀਜ਼ਾਂ ਦੇ ਨਾਲ ਮਨੁੱਖ ਦੇ ਪੁੰਨ ਘਟਦੇ ਜਾਂਦੇ ਆ। ਤੁਸੀਂ ਜਿੰਨਾ ਕਿਸੇ ਦਾ ਅਨਾਜ ਛਕੋਗੇ, ਕਿਸੇ ਤੋਂ ਸੇਵਾ ਕਰਾਓਗੇ, ਤੁਹਾਡੀ ਬੰਦਗੀ, ਸੇਵਾ, ਸਿਮਰਨ ਟੁੱਟ ਜਾਂਦੀ ਹੈ। ਇਸੇ ਕਰਕੇ ਬੰਦਗੀ ਵਾਲੇ ਸਾਧੂ ਆਪਣੇ ਭਾਂਡੇ ਆਪ ਮੰਨਦੇ ਆ। ਗੁਰੂ ਘਰ ਆਪਾਂ ਬਰਤਨ ਕਿਉਂ ਮੰਨਦੇ ਆ? ਸੇਵਾ ਕਿਉਂ ਕਰਦੇ ਆ? ਵੀ ਜਿਹਨੇ ਛਕਿਆ ਕਮ ਸੇ ਕਮ ਉਹਦੇ ਕਰਮਾਂ 'ਚ ਕੋਈ ਇੱਕ ਗੁਣ ਤੇ ਸਾਡੇ ਕੋਲ ਆ ਜਾਏ। ਘਰੇ ਕਿਉਂ ਨਹੀਂ ਮੰਨਦੇ ਹੁੰਦੇ ਭਾਂਡੇ ਆਪਾਂ ਗੁਰੂ ਦੇ ਫੜ ਕੇ? ਗੁਰੂ ਘਰ ਕਿਉਂ ਬੋਲਦੇ ਆ? ਇਹੀ ਕਰ ਵੀ ਜਿਹੜੀ ਸੰਗਤ ਪ੍ਰਸ਼ਾਦਾ ਛਕ ਕੇ ਆਈ ਹੈ, ਉਹਨਾਂ ਦਾ ਇੱਕ ਪੋਜ਼ਿਟਿਵ ਕਰਮ ਉਹਨਾਂ ਕੋਲ ਚਲੇ ਜਾਣਾ ਹੈ, ਜਿਹਨੇ ਬਰਤਨ ਮੰਨਦੇ ਨੇ। ਇਸੇ ਕਰਕੇ ਨਾਮ ਜਪਣ ਵਾਲੇ ਆਪਣੇ ਭਾਂਡਿਆਂ ਨੂੰ ਹੱਥ ਨਹੀਂ ਲਾਉਣ ਦਿੰਦੇ, ਤੇ ਸਾਡੇ ਵਰਗੇ ਥੋੜਾ ਜਿਹਾ ਮਾਰ ਕੇ ਕੋਈ ਗੱਲ ਨਹੀਂ।
ਇਹਦੇ ਮਹਾਂਪੁਰਸ਼ਾਂ ਦੇ ਉੱਤੇ ਰਾਜਾ ਬੜਾ ਮਿਹਰਬਾਨ ਸੀ। ਰਾਜੇ ਨੇ ਦਰਸ਼ਨ ਕਰਨੇ, ਭੋਜਨ ਭੇਜਣਾ, ਤੇ ਇਹ ਸਾਧੂਆਂ ਲਈ ਚੰਗਾ ਨਹੀਂ ਸੀ ਵੀ ਪੱਕਿਆ ਪਕਾਇਆ ਮਿਲ ਰਿਹਾ ਸੀ, ਇਹ ਸਾਧੂ ਥੋੜੀ ਰਹਿ ਗਿਆ। ਭਾਵ ਕਿਸੇ ਦੇ ਜੋਗਾ ਰਹਿ ਗਿਆ। ਕਈ ਸਾਲ ਲੰਘ ਗਏ। ਹੌਲੀ ਹੌਲੀ ਮਹਾਂਪੁਰਸ਼ ਕਦੇ ਕਿਲੇ ਦੀ ਕੰਧ ਕੋਲ ਬੈਠ ਜਾਂਦੇ, ਕਦੇ ਮੁੱਖ ਦਰਵਾਜ਼ੇ ਤੇ ਬਹਿ ਜਾਂਦੇ ਆ। ਸਾਰੇ ਲੋਕ ਸਤਿਕਾਰ ਕਰਨ ਲੱਗੇ, ਲੋਕੀ ਮੱਥਾ ਟੇਕਦੇ ਆ, ਮਹਾਂਪੁਰਸ਼ਾਂ ਦੇ ਕੋਲ ਭਰਨੇ ਸ਼ੁਰੂ ਹੋ ਗਏ। ਕਹਿੰਦੇ ਮਤਲਬ ਇੱਜ਼ਤ ਕਰਦੇ, ਨਮਸਕਾਰ ਕਰਦੇ ਆ। ਪਰ ਇਹ ਸਾਧੂ ਕਈ ਸਾਲ ਰਾਜੇ ਦੇ ਦਰਵਾਜ਼ੇ ਤੇ ਬੈਠਾ ਰਿਹਾ। ਓ ਨ੍ਰਿਪ ਪੁੱਤਰ ਵਿਆਹੁ ਕਰ ਆਇਓ, ਸਰਬ ਪ੍ਰਕਾਰ ਉਸ਼ਾਹੋ ਵਧਾਇਓ। ਇਸ ਸਾਧੂ ਦਾ ਇੱਕ ਅਸੂਲ ਸੀ ਵੀ ਮੈਂ ਨਾ ਰਾਜੇ ਦੇ ਮਹਿਲ ਵਿੱਚ ਜਾਣਾ ਤੇ ਨਾ ਮੈਂ ਕਿਸੇ ਦੇ ਘਰ ਜਾਣਾ। ਬਾਣੀ ਦਾ ਸਾਧੂ ਸੀ। ਇੱਕ ਵਕਤ ਆਇਆ, ਰਾਜੇ ਦਾ ਪੁੱਤ ਜਵਾਨ ਹੋਇਆ, ਉਹਨੇ ਆਪਣੇ ਪੁੱਤ ਨੂੰ ਵਿਆਹੁਣਾ ਚਾਹਿਆ। ਬਰਾਤ ਗਈ ਕਿਸੇ ਰਾਜੇ ਦੀ ਰਾਜਕੁਮਾਰੀ ਨੂੰ ਵਿਆਹੁਣ ਵਾਸਤੇ, ਖੁਸ਼ੀਆਂ ਸੀ। ਸਾਧੂ ਨੇ ਅਸੀਸਾਂ ਦਿੱਤੀਆਂ ਰਾਜੇ ਨੂੰ। ਜਦੋਂ ਰੱਥ ਤੇ ਨਿਕਲਿਆ, ਕਹਿੰਦਾ ਰੱਬ ਤੇਰੇ ਤੇ ਕਿਰਪਾ ਕਰੇ, ਤੇਰਾ ਰਾਜ ਭਾਗ ਵਧੇ, ਤੇਰੇ ਪੁੱਤਰਾਂ ਦੀ ਉਮਰ ਵਧੇ। ਰਾਜਾ ਜਾਂਦਾ ਜਾਂਦਾ ਮੱਥਾ ਟੇਕਿਆ, ਸਾਧੂ ਉੱਠੀ ਬੈਠੇ। ਹੁਣ ਬਾਦਸ਼ਾਹ ਸਮੇਂ ਦਾ ਰਾਜਾ ਬੜਾ ਖੁਸ਼ ਸੀ ਵੀ ਚਲੋ ਮੇਰਾ ਪੁੱਤਰ ਵਿਆਹਿਆ ਗਿਆ, ਹੁਣ ਰਾਜ ਭਾਗ ਆਪੇ ਸੰਭਾਲੂ। ਅੱਗੇ ਜਿਹੜੇ ਰਾਜੇ ਹੁੰਦੇ ਸੀ ਨਾ ਕਿ ਉਹਨਾਂ ਦਾ ਜੀਵਨ ਏਦਾਂ ਦਾ ਸੀ, ਉਹ ਰਾਜ ਭਾਗ ਛੱਡ ਕੇ ਜੰਗਲਾਂ ਨੂੰ ਚਲੇ ਜਾਂਦੇ ਸੀ ਤਪੱਸਿਆ ਕਰਨ ਵਾਸਤੇ। ਰਾਜ ਦੇ ਕੇ ਆਪਣਾ ਸੌਂਪ ਕੇ ਉਹਨਾਂ ਜੰਗਲ ਵਿੱਚ ਜਾ ਕੇ ਰੱਬ ਦੀ ਭਗਤੀ ਕਰਨੀ ਵੀ ਮੈਂ ਇਹ ਰਾਜ ਕਰਦਿਆਂ ਜੇ ਕੋਈ ਪਾਪ ਕੀਤਾ ਰੱਬਾ ਮੈਨੂੰ ਬਖਸ਼ੀ। ਰਾਜੇ ਦੇ ਮਨ ਚ ਵੀ ਆਵੇ ਵੀ ਮੈਂ ਵੀ ਸਾਧੂ ਬਣ ਜਾਣਾ। ਇਹ ਸਾਧੂ ਤੋਂ ਸੇਧ ਲੈ ਗਈ ਵੀ ਜੇ ਮਹਾਂਪੁਰਸ਼ ਭੋਜਨ ਛਕ ਬੇਪਰਵਾਹ ਹੋ ਕੇ ਸੁੱਤੇ, ਨੂੰ ਚਿੰਤਾ ਹੀ ਕੋਈ ਨਹੀਂ ਕਿਸੇ ਦੀ ਵੀ ਮੈਂ ਫਲਾਣੇ ਦੀ ਫਰਿਆਦ ਸੁਣਨੀ ਆ, ਫਲਾਣੀ ਥਾਂ ਜਾਣਾ ਹੈ, ਫਲਾਣੇ ਨੂੰ ਮਿਲਣਾ ਹੈ। ਨਹੀਂ, ਸਾਧੂ ਦਾ ਜੀਵਨ ਇੰਨਾ ਵਧੀਆ ਸੀ, ਪ੍ਰਸ਼ਾਦਾ ਛਕਿਆ, ਸੌਂ ਕੇ ਬਸ ਉੱਠ ਕੇ ਤੇ ਆਪਣੀ ਜ਼ਿੰਦਗੀ ਦੇ ਰਾਜੇ। ਸਾਧੂ ਜ਼ਿੰਦਗੀ ਦਾ ਰਾਜਾ ਔਰ ਲੋਕਾਂ ਦਾ ਰਾਜਾ। ਕਹਿੰਦੇ ਖੁਸ਼ੀ ਖੁਸ਼ੀ ਰਾਜੇ ਨੇ ਪੁੱਤ ਲਿਆ। ਬਰਾਤ ਵਾਪਸ ਆਈ, ਸ਼ਾਹੀ ਬਰਾਤ ਸੀ। ਲੱਖਾਂ ਹਜ਼ਾਰਾਂ ਲੋਕ ਇਸ ਬਰਾਤ ਵਿੱਚ ਗਏ। ਕਹਿੰਦੇ ਜਦੋਂ ਬਰਾਤ ਵਾਪਸ ਮਹਿਲਾਂ ਵਿੱਚ ਮੁੜੀ, ਮਹਾਂਪੁਰਸ਼ ਖੁਸ਼ੀ ਚ ਨੱਚ ਰਹੇ ਆ, ਉੱਥੇ ਖੜੇ। ਵੇਖਿਆ ਰਾਜੇ ਦਾ ਪੁੱਤਰ ਬਹੁਤ ਸੋਹਣਾ, ਉਹ ਪੁੱਤਰ ਦੇ ਨਾਲੋਂ ਰਾਜੇ ਦੀ ਨੂੰਹ ਸੋਹਣੀ। ਉਹ ਹੁਣ ਮਹਾਰਾਣੀ ਕਹਿੰਦੇ ਰਾਜਪੁੱਤਰ ਦੀ ਘਰ ਵਾਲੀ ਇੱਕ ਦਿਨ ਰਾਜਕੁਮਾਰੀ ਬਣੇ। ਇਹਨੂੰ ਬੜਾ ਖੁਸ਼ ਹੋਇਆ, ਅਸੀਸਾਂ ਦਿੱਤੀਆਂ ਵੀ ਜ਼ਿੰਦਗੀਆਂ ਵਾਲੋ, ਜੀਵਨ ਵਾਲੋ। ਇਹਦਾ ਬਹੁਤ ਸੋਹਣੀ ਹੋਈ। ਰਾਜਾ ਆਪਣਾ ਪੁੱਤ ਵਿਆਹ ਕੇ ਘਰੇ ਲੈ ਆਇਆ। ਉਹਨੇ ਲੋਕਾਂ ਨੂੰ ਲੰਗਰ ਕੀਤਾ, ਰੋਟੀ ਕੀਤੀ, ਜਿਵੇਂ ਕਿ ਕਰਦੇ ਸੀ ਲੋਕ। ਕੋਈ ਖੁਸ਼ੀ ਵਧਾਈ ਦੇ ਦਿਓ, ਕੋਈ ਗਰੀਬ ਤੋਂ ਲੈ ਕੇ ਅਮੀਰ ਤੱਕ ਭੁੱਖਾ ਨਾ ਜਾਵੇ। ਮਾਇਆ ਵੰਡੀ, ਖੂਬ ਪਦਾਰਥ ਵੰਡੇ, ਕੱਪੜਾ ਲੀੜਾ ਵੰਡਿਆ। ਕਹਿੰਦੇ ਰਾਜੇ ਦੀ ਸ਼ੋਭਾ ਹੋਣ ਲੱਗੀ ਹੈ। ਰਾਜ ਕੁਇਰ ਇੱਕ ਮੰਦਰ ਮਾਹੂ, ਲੈ ਕਰ ਬਧੂ ਸੁਪਤ ਪਾਤਾਹੂ। ਹੁਣ ਜਿਸ ਦਰਵਾਜ਼ੇ ਤੇ ਮਹਾਂਪੁਰਖ ਰਹਿੰਦੇ ਸੀ, ਬਿਲਕੁਲ ਸਾਹਮਣੇ, ਕਿਉਂਕਿ ਉਸ ਦਰਵਾਜ਼ੇ ਦੇ ਨੇੜੇ ਹੀ ਰਾਜੇ ਦੇ ਰਾਜ ਮਹਿਲ ਸੀ, ਕਿਲੇ ਦੇ ਨਾਲ। ਉਹਨਾਂ ਮਹਿਲਾਂ ਦੇ ਕੋਲ ਰਾਜੇ ਦੇ ਪੁੱਤਰ ਦਾ ਮਹਿਲ ਸੀ। ਵਿਆਹ ਹੋਇਆ, ਅੱਜ ਪਹਿਲੀ ਰਾਤ ਦਾ ਦਿਨ ਸਮਾਂ। ਆਪਣੀ ਪਤਨੀ ਨੂੰ ਲੈ ਕੇ ਮਹਿਲ ਵਿੱਚ ਆ ਗਿਆ। ਹੁਣ ਜਿਸ ਮਹਿਲ ਵਿੱਚ ਰਾਜੇ ਦਾ ਪੁੱਤਰ ਬੈਠਾ, ਰਾਜਕੁਮਾਰ ਤੇ ਰਾਜਕੁਮਾਰੀ, ਉਹਦੇ ਵਿੱਚ ਇੱਕ ਵਿੰਡੋ ਸੀ। ਉਹਨਾਂ ਬੋਲੀ, ਸ਼ਾਮ ਜੀ ਦਾ ਵੇਲਾ, ਸਾਹਮਣੇ ਬੇਪਰਵਾਹ ਮਹਾਂਪੁਰਸ਼ ਬੈਠੇ ਨੇ ਵਿੱਚ। ਕੋਈ ਲਾਈਟ ਨਹੀਂ, ਕੋਈ ਸੇਵਾਦਾਰ ਨਹੀਂ, ਕੋਈ ਮਤਲਬ ਨਹੀਂ, ਆਪਣੇ ਆਨੰਦ ਚ ਬੈਠੇ ਰੱਬ ਦੇ ਗੁਣ ਗਾਉਂਦੇ ਆ। ਕਹਿੰਦੇ ਵਾਹ ਰੱਬਾ ਤੇਰੀ ਇਹ ਮੌਜ ਹੈ, ਤੇਰੀ ਇਹ ਕੁਦਰਤ ਹੈ। ਤੇ ਲੜਕੀ ਆਖਣ ਲੱਗੀ, ਜਿਹੜੀ ਉਹਦੀ ਪਤਨੀ ਸੀ, ਕਹਿੰਦੀ ਮੇਰਾ ਚਿੱਤ ਕਰਦਾ ਮੈਂ ਮਹਾਂਪੁਰਸ਼ਾਂ ਨੂੰ ਸਵੇਰੇ ਮੱਥਾ ਟੇਕੇ। ਕਹਿੰਦਾ ਭਗਵਾਨ ਨੇ ਅੱਜ ਆਪਣਾ ਵਿਆਹ ਹੋਇਆ, ਅਜੇ ਤੂੰ ਜਾ ਨਹੀਂ ਸਕਦੀ। ਇਹ ਪਰਿਵਾਰ ਦੀਆਂ ਰਵਾਇਤਾਂ ਨੇ ਵੀ ਨਵੀਂ ਵਿਆਹੀ ਲੜਕੀ, ਭਾਵੇਂ ਅੱਜ ਦਾ ਵੀ ਜ਼ਮਾਨਾ ਹੈ, ਲੋਕ ਵਿਚਾਰਾਂ ਕਰਦੇ ਆ ਵੀ ਹਜੇ ਕੱਲ ਵਿਆਹ ਕੀ ਆਈ ਹੈ, ਦਰਵਾਜ਼ੇ ਦੀ ਲੋਹੜੀ ਹੈ। ਸੋਚਦੇ ਆ, ਸਿਆਣੇ ਸੀ ਪਹਿਲੇ, ਰੱਖਦੇ ਸੀ ਗੱਲਾਂ। ਉਹ ਕਹਿੰਦਾ ਅਜੇ ਤੂੰ ਦਰਸ਼ਨ ਕਰਨ ਨਹੀਂ ਜਾ ਸਕਦਾ। ਚਲੋ ਕੋਈ ਰਾਤ ਦਾ ਸਮਾਂ। ਪਰ ਰਾਜਾ ਇਸ ਗੱਲ ਤੋਂ ਬੜਾ ਖੁਸ਼ ਹੈ ਵੀ ਹੁਣ ਰਾਜਾ ਮੇਰਾ ਪੁੱਤਰ ਬਣੂਗਾ, ਮੈਂ ਜਾ ਕੇ ਜੰਗਲ ਵਿੱਚ ਤਪੱਸਿਆ ਕਰਾਂਗਾ, ਉਹ ਤਪੱਸਿਆ ਦਾ ਆਨੰਦ ਲੈ। ਦੇਖੋ ਦੇ ਮਨ ਚ ਚੱਲ ਰਿਹਾ
ਕਹਿੰਦੇ ਰਾਤ ਹੋਈ, ਮਹਾਂਪੁਰਸ਼ ਸੌ ਗਏ। ਉਹਨਾਂ ਕਿਹੜਾ ਕੋਈ ਹਾਲ ਜੋੜਦਾ ਸੀ? ਜਦ ਰੋਟੀ ਖਾਧੀ, ਨੀਂਦ ਆਈ, ਸੌਂ ਗਏ। ਇਹੀ ਜ਼ਿੰਦਗੀ ਦੀ ਮੌਜ ਹੁੰਦੀ ਹੈ, ਜਦੋਂ ਮਰਜ਼ੀ ਉੱਠ ਜਾਓ, ਜਦੋਂ ਮਰਜ਼ੀ ਸੌਂ ਜਾਓ। ਚਿੰਤਾ ਵਾਲੀ ਤਾਂ ਨੀਂਦ ਨਹੀਂ ਆਉਂਦੀ। ਕਹਿੰਦੇ ਸਾਧੂ ਸੁਤੇ, ਇੱਧਰ ਰਾਜ ਪੁੱਤਰ ਚਿੰਤਾ ਵਿੱਚ ਸੋ ਨਹੀਂ ਰਿਹਾ, ਆਪਣੀ ਪਤਨੀ ਨਾਲ ਗੱਲਾਂ ਕਰਦਾ ਏ। ਇਤਕ ਰਾਤ ਬੀਤੇ ਸੁਖ ਪਾਏ, ਤਾਹੇ ਬਦੂ ਕੋ ਨੀਂਦ ਨਾ ਆਈ। ਕਹਿੰਦੇ ਰਾਤ ਦਾ ਵੇਲਾ, ਅੱਧੀ ਰਾਤ ਹੋ ਗਈ, ਰਾਜੇ ਦਾ ਪੁੱਤਰ ਗਿਆ ਸੌਂ, ਪਰ ਉਹਦੀ ਪਤਨੀ ਨਵੀਂ ਨਵੇਲੀ ਦੁਲਹਨ, ਉਹਨੂੰ ਕਿੱਥੇ ਨੀਂਦ ਆਵੇ? ਕਿਉਂਕਿ ਆਪਣਾ ਘਰ ਨਹੀਂ ਹੈ, ਬੇਗਾਨੀ ਥਾਂ ਤੇ ਹੈ। ਵੈਸੇ ਵੀ ਆਪਾਂ ਆਪਣਾ ਘਰ ਛੱਡ ਕੇ ਕਿਤੇ ਜਾਈਏ ਛੇਤੀ ਨੀਂਦ ਨਹੀਂ ਆਉਂਦੀ। ਕਹਿੰਦੇ ਰਾਜ ਪੁੱਤਰ ਤੇ ਘਰਾੜੇ ਮਾਰਦਾ ਥੱਕਿਆ ਰਾਜੂ ਹੈ। ਹੁਣ ਰਾਜੇ ਦੀ ਨੂੰ ਜਾਗਦੀ ਬੈਠੀ ਹੈ, ਆਸੇ ਪਾਸੇ ਮਸਾਲਾ ਜਗ ਰਹੀਆਂ ਨੇ, ਉਸ ਕਮਰੇ ਵਿੱਚ ਦੀਵੇ ਜਗਦੇ, ਚਿੰਤਾ ਚ ਵੀ ਏਡੀ ਪਹਾੜ ਜਿੱਡੀ ਰਾਤ ਲੰਘੂ ਕਦੋਂ ਲੰਘੂਗੀ, ਕਦ ਬਤੀਤ ਹੋਊਗੀ? ਕਹਿੰਦੇ ਉੱਠੀ ਆਪਣੇ ਬੈੱਡ ਤੋਂ, ਕਮਰੇ 'ਚ ਠਹਿਰ ਰਹੀ ਹੈ, ਵਿੰਡੋ ਖੋਲ ਕੇ ਵੇਖੀ, ਸਾਧੂ ਸੁੱਤੇ ਹੋਏ ਆ। ਸਮਝ ਆਓ, ਆਪਣੇ ਨੰਦ 'ਚ ਕੋਈ ਮਤਲਬ ਨਹੀਂ, ਦੀਨ ਦੁਨੀਆ ਦਾ ਵੀ ਦਿਲ ਚੜਿਆ ਗਰਾਤ ਹੈ। ਇਹੀ ਤੇ ਜ਼ਿੰਦਗੀ ਹੈ। ਬੱਚੇ ਨੂੰ ਰਾਜਾ ਕਿਉਂ ਕਿਹਾ ਜਾਂਦਾ ਹੈ? ਯਾਰ ਜਿੱਥੇ ਜੀ ਕਰਦਾ ਉੱਥੇ ਸੌ ਜਾਂਦਾ ਹੈ। ਜਦ ਦਿਲ ਕੀਤਾ ਉਹਨੂੰ ਕੋਈ ਮਤਲਬ ਨਹੀਂ, ਅੰਮ੍ਰਿਤ ਵੇਲਾ ਹੈ, ਦੁਪਹਿਰਾ ਹੈ, ਸ਼ਾਮ ਹੈ, ਭੁੱਖ ਲੱਗੀ ਨਹੀਂ ਲੱਗੀ, ਭੁੱਖਾ ਵੀ ਸੌ ਜੂ। ਇਸੇ ਕਰਕੇ ਬੱਚੇ ਨੂੰ ਰਾਜਾ ਕਿਹਾ ਜਾਂਦਾ ਹੈ। ਇੱਕ ਬਚਪਨ ਵਾਲੀ ਜ਼ਿੰਦਗੀ ਪ੍ਰਾਪਤ ਕਰਨ ਵਾਸਤੇ ਹੀ ਮਨੁੱਖ ਨੂੰ ਤਪੱਸਿਆ, ਬੰਦਗੀ ਤੇ ਭਗਤੀ ਕਰਨੀ ਪੈਂਦੀ ਹੈ ਕਿ ਮੈਨੂੰ ਚਿੰਤਾ ਨਾ ਹੋਵੇ। ਇਸੇ ਲਈ ਹਰ ਮਾਂ ਆਪਣੇ ਛੋਟੇ ਜਿਹੇ ਬੱਚੇ ਨੂੰ ਰਾਜਾ ਪੁੱਤ ਤੇ ਰਾਜਾ ਧੀਏ, ਮੇਰੀ ਰਾਣੀ ਸੀ, ਮੇਰਾ ਰਾਜਾ ਪੁੱਤ, ਫਿਕਰ ਕੋਈ ਨਹੀਂ। ਰਿਸ਼ਤੇਦਾਰੀ ਤੇ ਗਿਆ, ਗੋਦੀ ਕੜਿਆਉਤੀ ਸੌ ਜਾਣਾ, ਉਹਨੇ ਕੀ ਲੈਣਾ? ਕਿਸੇ ਦੀ ਬਰਾਤ ਤੋਂ, ਕਿਸੇ ਦੇ ਵਿਆਹ ਤੋਂ, ਆਪਣੇ ਆਨੰਦ ਤੱਕ ਹੈ। ਇਹ ਸਾਧੂ ਵੀ ਉਸ ਅਵਸਥਾ ਦੇ ਮਾਲਕ ਸੀ। ਰਾਤ ਨੂੰ ਖੋਲ ਕੇ ਅਲਮਾਰੀ, ਵਿੰਡੋ ਵੇਖਿਆ, ਮਹਾਂਪੁਰਸ਼ ਆਰਾਮ ਨਾਲ ਸੋ ਰਹੇ ਆ, ਪਰ ਇਹ ਚਿੰਤਾ ਨਹੀਂ ਸੀ। ਸੋਚਦੀ ਹੈ ਉਹ ਧਰਤੀ ਤੇ ਪਿਆ ਸੁੱਖਾਂ ਦੀ ਨੀਂਦ ਸੁੱਤਾ, ਅਸੀਂ ਮਹਿਲਾਂ ਤੇ ਗੱਦਿਆਂ ਉੱਤੇ ਪਏ ਵੀ ਚਿੰਤਤ ਹਾਂ। ਰਾਤਾਂ ਨੂੰ ਨੀਂਦ ਨਹੀਂ ਆਉਂਦੀ। ਜਮ ਧਰ ਹੁਤੀ ਸਰਾਣੇ ਧਰੇ, ਲੈ ਪ੍ਰਿਆ ਨੇ ਸੋ ਦੇਖਣ ਕਰੇ। ਹੁਣ ਜਦੋਂ ਰਾਤ ਵੇਲੇ ਦੀਵੇ ਜਗਦੇ ਆ, ਉਹਨਾਂ ਦੀਵਿਆਂ ਦੀ ਨਿੰਮੀ ਨਿੰਮੀ ਲੋ ਦੇ ਵਿੱਚ ਹਰ ਇੱਕ ਚੀਜ਼ ਚਮਕ ਰਹੀ ਹੈ। ਸੋਨਾ ਚਾਂਦੀ ਆਮ ਸੀ। ਕਹਿੰਦੇ ਰਾਜ ਪੁੱਤਰ ਨੇ ਆਪਣੇ ਸਰਾਣੇ ਕੋਲ ਟੇਬਲ ਤੇ ਇੱਕ ਕਟਾਰ ਰੱਖੀ ਹੋਈ ਸੀ, ਤਿੱਖੀ ਕਟਾਰ ਉੱਪਰ ਦਾ ਸ਼ਸਤਰ ਜੋ ਕਲਗੀਧਰ ਪਾਤਸ਼ਾਹ ਕਮਰ ਕਸੇ ਜਾਣਦੇ ਸੀ। ਉਹ ਕਟਾਰ ਉੱਤੇ ਹੀਰੇ ਮੋਤੀ ਤੇ ਸੋਨੇ ਲੱਗੇ ਸੀ। ਕਹਿੰਦੀ ਜਦੋਂ ਉਹ ਚਮਕ ਰਹੇ ਆ, ਇਹਨੇ ਚੋਗਲੀ ਸੋਹਣੀ ਲੱਗੀ ਕਟਾਰ, ਵੇਖਦੀ ਹੈ ਬੜਾ ਕੀਮਤੀ ਸ਼ਸਤਰ ਹੈ, ਕਦੇ ਚਲਾਇਆ ਨਹੀਂ ਸੀ, ਕਿਉਂਕਿ ਮਖਮਲੀ ਦੇ ਹੱਥ ਨੇ, ਛੋਟੀ ਦੀ ਉਮਰ 15-16 ਸਾਲਾਂ ਦੀ, ਸ਼ਸਤਰ ਤੇ ਕਦੇ ਵੇਖਿਆ ਹੀ ਨਹੀਂ ਸੀ। ਚੱਜ ਨਾਲ ਹੱਥ 'ਚ ਫੜ ਕੇ ਮਨ 'ਚ ਆਇਆ ਵੀ ਚੱਲ ਮਨਾ, ਹੁਣ ਤੇ ਆਪਣੀ ਜ਼ਿੰਦਗੀ ਦੇ ਮਾਲਕ ਆਪਾਂ, ਆਪਣਾ ਹੀ ਮਹਿਲ ਹੈ। ਕਹਿੰਦੀ ਕਟਾਰ ਚੁੱਕ ਲਈ, ਬਿਆਨ ਚੁਕਾ ਲਈ, ਉਹਨੂੰ ਵੇਖ ਰਹੀ ਹੈ। ਜਦ ਉਹ ਦੀਵੇ ਦੀ ਲੋ ਪੈਂਦੀ ਆ, ਉਹ ਚਮਕਦੀ ਹੈ, ਕਿਉਂਕਿ ਸੋਨਾ ਚਾਂਦੀ ਲੱਗਾ ਹੋਇਆ। ਉਹ ਲਿਸ਼ਕਾਰੇ ਮਾਰਦੀ ਹੈ, ਅਤ ਤੀਸ਼ਨ ਹੇਰੇ ਹਾਥ, ਪਰ ਸੁਪਤ ਸਾਥ ਤਿਸ ਨਾਤ। ਇਹ ਹਥਿਆਰ ਸੀ ਖਿਡੌਣਾ ਤੇ ਹੈ, ਤਿੱਖੀ ਇੰਨੀ ਸੀ ਕਿ ਅੱਜ ਤੱਕ ਇਸ ਧਾਰ ਤੇ ਕੋਈ ਉਂਗਲ ਲਾ ਕੇ ਨਹੀਂ ਦੱਸ ਸਕਦਾ ਵੀ ਲਾਈ ਹੈ ਕਿ ਨਹੀਂ। ਅੱਗੇ ਰਾਜੇ ਰੱਖਦੇ ਸੀ ਆਪਣੀ ਪ੍ਰੋਟੈਕਸ਼ਨ ਵਾਸਤੇ ਤਿੱਖੀਆਂ ਤੇਜ਼ ਤਲਵਾਰਾਂ, ਤੇਜ਼ ਤਰਾਰ, ਛੁਰੇ, ਕਟਾਰਾਂ। ਕਹਿੰਦੇ ਉਹ ਇੰਨੀ ਤੇਜ਼ ਸੀ, ਜਦ ਹੱਥ ਨਾਲ ਵੇਖਦੀ ਹੈ, ਕਹਿੰਦੀ ਉਹਦੀ ਨੋਕ ਹਲਕੀ ਦੀ ਹੱਥ ਦੇ ਲੱਗੀ, ਸੀ ਲੜਕੀ, ਔਰਤਾਂ ਵਾਲਾ ਦਿਮਾਗ, ਡਰ ਗਈ ਇੱਕਦਮ। ਕਹਿੰਦੇ ਹੱਥ ਤੋਂ ਛੁੱਟ ਗਈ, ਡਿੱਗ ਪਈ ਹੱਥ ਚੋਂ। ਤੇ ਜਦੋਂ ਉਹਦੇ ਹੱਥ ਤੋਂ ਡਿੱਗੀ, ਉਹ ਜਿੱਥੇ ਖੜੀ ਸੀ ਸਰਾਣੇ ਕੋਲ, ਨਾਲ ਉਹਦਾ ਪਤੀ ਸੁੱਤਾ ਸੀ, ਰਾਜੇ ਦਾ ਪੁੱਤਰ, ਬੇਖੌਫ ਹੋ ਕੇ ਸੁੱਤਾ, ਨਿਸ਼ਚਿੰਤ ਹੋ ਕੇ ਸੁੱਤਾ ਹੈ। ਪਰ ਹਥਿਆਰ ਦੇਖਦੇ ਦੇਖਦੇ ਹਥਿਆਰ ਜੋ ਹੱਥੋਂ ਛੁੱਟਿਆ, ਇੱਕਦਮ ਡਰ ਗਈ ਹੈ। ਛੁੱਟੀ ਅਚਾਨਕ ਕਰਤੇ ਜਬੈ, ਗਿਰੀ ਉਦਰ ਪਰ ਧਸ ਗਈ ਤਬੈ। ਜਦੋਂ ਉਹ ਕਟਾਰ ਹੱਥ ਚੋਂ ਨਿਕਲੀ, ਇੱਕਦਮ ਆ ਕੇ ਰਾਜੇ ਦੇ ਪੁੱਤ ਦੇ ਢਿੱਡ ਨੂੰ ਪਾੜ ਕੇ ਗੱਦੇ ਚੋਂ ਬਾਹਰ ਹੋ ਗਈ।
ਉਹਨੂੰ ਲੱਗਾ ਸੀ ਜ਼ਹਿਰ। ਅੱਗੇ ਹਥਿਆਰਾਂ ਨੂੰ ਜ਼ਹਿਰ ਲਾਇਆ ਜਾਂਦਾ ਸੀ, ਪਾਨ ਚੜਾਈ ਜਾਂਦੀ ਸੀ ਦੁਸ਼ਮਣ ਦੇ, ਇੱਕ ਵਾਰ ਮਾਰੋ ਤੇ ਉਹ ਆਪੇ ਗਲ ਕੇ ਮਰ ਜਾਂਦਾ। ਕਹਿੰਦੇ ਜਦ ਪੇਟ ਵਿੱਚ ਆ ਕੇ ਉਹ ਕਟਾਰ ਵੱਜੀ, ਇੱਕਦਮ ਹਾਏ ਉਹਨੇ ਆਖਿਆ, ਉੱਠ ਕੇ ਬੈਠਿਆ, ਫਿਰ ਨਹੀਂ ਬੈਠਿਆ, ਤੜਫ ਤੜਫ ਕੇ ਪਹਿਲੀ ਰਾਤ ਦੀ ਜਾਨ ਦੇ ਦਿੱਤੀ। ਹੋਇਆ ਗਿਆ ਸੀ। ਰੱਬ ਨੂੰ ਕੌਣ ਆਖੇ, ਰੱਬਾ ਸਾਹਿਬ ਇੰਜ ਨਹੀਂ ਦਿਓ ਕਰ, ਨਰ ਚਾਹਤ ਕਛ ਔਰ ਔਰੇ ਕੀ ਔਰੇ ਕਈ। ਚਾਹਿਆ ਦੇਵੇ ਵੀ ਨਹੀਂ ਵੀ ਮੈਂ ਆਪਣਾ ਪਤੀ ਮਾਰ ਦਿਆਂ। ਜੇ ਪਤੀ ਮਾਰਨਾ ਹੁੰਦਾ ਤੇ ਵਿਆਹ ਕਿਉਂ ਕਰਾਉਂਦੀ? ਉਹਦੀ ਮਰਜ਼ੀ ਦੀ ਮਾਲਕ ਸੀ, ਰਾਜੇ ਦੀ ਧੀ ਸੀ। ਪਾਪ ਹੋ ਗਿਆ, ਜਾਣੇ ਅਣਜਾਣੇ ਹੱਥ ਚੋਂ ਨਿਕਲੀ, ਤਿਲਕੀ ਹੋਈ ਉਹ ਕਟਾਰ। ਵੇਖੋ ਹਥਿਆਰ ਤੇ ਗੋਲੀ ਉੱਤੇ ਕਿਸੇ ਦਾ ਨਾਮ ਨਹੀਂ ਲਿਖਿਆ ਹੁੰਦਾ, ਉਹਨੂੰ ਪਤਾ ਨਹੀਂ, ਉਹਨੇ ਨਹੀਂ ਵੇਖਣੀ ਰਿਸ਼ਤੇਦਾਰੀ ਕਿਸੇ ਦਾ ਕੱਢ ਕੇ ਤੂੰ ਕੀ ਲੱਗਦਾ ਪਿਆ। ਜਿਹਦੀ ਕਟਾਰ ਸੀ ਉਸੇ ਤੇ ਚੱਲ ਗਈ। ਸੋਤਨ ਮਿਰਤਕ ਭਇਓ ਤਤਕਾਲ, ਚਿੰਤਾ ਤੁਰ ਕਰਿਆ ਹਿਰਦੈ ਵਿਸਾਲ। ਇੱਕਦਮ ਰਾਜੇ ਦਾ ਪੁੱਤ ਚੀਖ ਚੀਖ ਕੇ ਤੜਫ ਤੜਫ ਕੇ ਮਰ ਗਿਆ। ਉਹਨੂੰ ਔਖਾ ਹੋ ਗਿਆ ਵੀ ਪਤੀ ਮੇਰਾ ਮਰਿਆ, ਇੱਥੇ ਕੋਈ ਦੂਜਾ ਤੀਜਾ ਹੈ ਨਹੀਂ ਸਾਡੇ ਦੋਨਾਂ ਤੋਂ ਬਿਨਾ। ਸਵੇਰ ਹੁੰਦਿਆਂ ਦਿਨ ਚੜੂਗਾ, ਕਤਲ ਦੀ ਸਜ਼ਾ ਭੁਗਤਣੀ ਪੈਣੀ ਆ। ਪਤੀ ਮਾਰ ਦਿੰਦਾ, ਨਾ ਮੈਨੂੰ ਪੇਕਿਆਂ ਨੇ ਰੱਖਣਾ ਤੇ ਨਾ ਮੈਨੂੰ ਸਹੁਰਿਆਂ ਦੀ ਹੋਣਾ। ਚਿੰਤਾ ਚ ਰੋਣ ਲੱਗੀ ਤੇ ਹੱਥੜੇ ਮਾਰ ਕੇ, ਪਾਪ ਹੋ ਗਿਆ, ਮਿੱਥੋਂ ਹੋਇਆ ਕੀ? ਇਹਦੀ ਮੈਂ ਕਟਾਰ ਚੱਕੀ ਕਿਉਂ? ਗੱਲਾਂ ਤੇ ਉਹੀ ਆ ਗਈਆਂ ਵੀ ਜੇ ਆ ਨਾ ਹੁੰਦਾ, ਜੇ ਏਦਾਂ ਨਾ ਹੁੰਦਾ, ਜੇ ਦੀਵਾ ਹੀ ਨਾ ਜਗਦਾ ਹੁੰਦਾ, ਜੇ ਕਟਾਰ ਨਾ ਹੁੰਦੀ, ਜੇ ਨੀਂਦ ਹੀ ਆ ਜਾਂਦੀ। ਉਹਦੇ ਕੀ ਵਸ ਹੈ? ਜੋ ਵਾਹਿਗੁਰੂ ਨੇ ਲਿਖਿਆ ਹੁੰਦਾ ਉਹ ਹੋਣਾ ਹੀ ਹੋਣਾ ਹੁੰਦਾ, ਉਹਨੂੰ ਕੋਈ ਨਹੀਂ ਟਾਲ ਸਕਦਾ। ਉਹ ਕਿੱਥੇ ਚਾਹੁੰਦੀ ਸੀ ਵੀ ਮੇਰਾ ਪਤੀ ਮਰ ਜੇ? ਅਜੇ ਪਹਿਲੀ ਰਾਤ ਹੈ, ਪਹਿਲਾ ਹੀ ਦਿਨ ਹੈ, 2 ਘੰਟਿਆਂ ਦੀ ਦੇਰੀ ਬਾਅਦ ਹੀ ਪਤੀ ਚਲਾਣਾ ਕਰ ਗਿਆ। ਅੱਧੀ ਰਾਤ ਕਟਾਰ ਵੱਜੀ, ਪਰ ਉਹ ਬੈਠੀ ਸੋਚਦੀ ਹੈ ਕਿ ਮੇਰੇ ਤੇ ਕਤਲ ਦਾ ਇਲਜ਼ਾਮ ਨਹੀਂ ਹੋਣਾ ਚਾਹੀਦਾ। ਇਹ ਵੀ ਰਾਜੇ ਦੀ ਧੀ ਸੀ ਵੀ ਸਵੇਰ ਹੁੰਦਿਆਂ ਇਹਦੇ ਪਿਤਾ ਨੂੰ ਪਤਾ ਲੱਗਣਾ ਹੈ, ਮਾਤਾ ਨੂੰ ਪਤਾ ਲੱਗਣਾ, ਸ਼ਰੀਕੇ ਨੂੰ ਪਤਾ ਲੱਗਣਾ, ਮੇਰੇ ਘਰ ਵੀ ਰਿਪੋਰਟਾਂ ਚੜ੍ਹਨੀਆਂ, ਹਾਹਾਕਾਰ ਮਚਣੀ, ਇੱਕੋ ਇੱਕ ਪੁੱਤ ਰਾਜੇ ਦਾ ਮਰ ਗਿਆ। ਅਜੇ ਤੇ ਰਾਜਾ ਇਹ ਸੋਚਦਾ ਸੀ ਸੌਣ ਤੋਂ ਪਹਿਲਾਂ ਵੀ ਮੈਂ ਜੰਗਲਾਂ ਵਿੱਚ ਜਾ ਕੇ ਤਪ ਕਰੂੰਗਾ, ਪੁੱਤ ਮੇਰਾ ਰਾਜ ਕਰੂਗਾ। ਬੰਦਾ ਸੋਚਦਾ ਕੁਝ ਹੋਰ ਹੁੰਦਾ, ਰੱਬ ਕਰਦਾ ਕੁਝ ਹੋਰ ਹੁੰਦਾ। ਕੋ ਸਤਿਗੁਰ ਕਿੱਥੇ ਰਾਜ, ਕਿੱਥੇ ਤਪੱਸਿਆ। ਉਧਰ ਮਹਾਂਪੁਰਸ਼ ਰਾਮ ਨਾਲ ਸੁੱਤੇ ਪਏ, ਚਿੰਤਾ ਹੀ ਕੋਈ ਨਾ, ਦਿਨ ਦਾ ਪਤਾ ਨਾ ਰਾਤ ਦਾ ਪਤਾ। ਕਹਿੰਦੇ ਰੋਂਦੀ ਰੋਂਦੀ ਚਿੰਤਾ ਵਿੱਚ ਖੜੀ ਉਹਨੇ ਖਿੜਕੀ ਖੋਲੀ, ਖਿੜਕੀ ਵੱਲ ਵੇਖਿਆ, ਗੁੱਸਾ ਜਿਹੜਾ ਸਾਹਮਣੇ ਵੀ ਮੈਂ ਦੁਖੀ ਉਸ ਤੋਂ ਪਿਆ। ਇਹ ਸੁਭਾਅ ਬੰਦੇ ਦਾ। ਆਪਾਂ ਆਪਣੇ ਪਰਿਵਾਰ ਚ ਸੁੱਤੇ ਹੋਈਏ, ਸਾਨੂੰ ਨੀਂਦ ਨਾ ਆਵੇ ਤੇ ਕੋਲ ਸਾਡੇ ਪਿਆ ਕੋਈ ਘਰਾੜੇ ਮਾਰਦਾ ਹੋਵੇ ਤੇ ਗੁੱਸਾ ਚੜਦਾ, ਮਾਰ ਮਾਰ ਚਪੇੜਾ ਖਾ ਲਿਆ। ਦੇਖ ਕਿੱਦਾਂ ਘੋੜੇ ਵੇਚ ਕੇ ਸੁੱਤਾ ਹੈ, ਇਹਨੂੰ ਕੀ ਪਤਾ ਵੀ ਕੋਈ ਜਾਗਦਾ ਵੀ ਫਿਰਦਾ। ਸੁਭਾਅ। ਤੇ ਜੇ ਆਪਾਂ ਸੁੱਤੇ ਹੋਈਏ ਤੇ ਸਾਨੂੰ ਕੋਈ ਆ ਕੇ ਜਗਾਵੇ, ਉਹ ਵੀ ਬੁਰਾ ਲੱਗਦਾ ਵੀ ਯਾਰ ਮੈਂ ਸੁੱਤਾ, ਤੂੰ ਠੀਕ ਹੈ, ਕਿਉਂ ਪਰੇਸ਼ਾਨ ਕਰਦਾ ਹੈ। ਆਲੇ ਦੁਆਲੇ ਦੇਖਿਆ, ਪਹਿਰੇਦਾਰ ਦੂਰ ਦੂਰ ਖੜੇ ਨੇ, ਜੇ ਬਾਹਰ ਜਾਊਗੀ ਮੇਰਾ ਨਾਮ ਪੈ ਜਾਣਾ ਹੈ। ਕਿਵੇਂ ਨਾ ਕਿਵੇਂ ਮਹਾਂਪੁਰਸ਼ਾਂ ਵੱਲ ਵੇਖਿਆ, ਇਹ ਕਿਉਂ ਸੁੱਤੇ ਪਏ ਆ? ਇਹਨੂੰ ਨਹੀਂ ਪਤਾ ਅੰਦਰ ਕੀ ਹੋ ਗਿਆ। ਰਾਜੇ ਦਾ ਪੁੱਤ ਮਰ ਗਿਆ, ਸਾਧੂ ਫਕੀਰ ਬਣ ਕੇ ਸੁੱਤਾ ਏ। ਭਾਈ ਪ੍ਰਾਤ ਬਿਖ ਕੇ ਨ੍ਰਿਪ ਜਾਣਿਓ, ਸਭਿਨ ਛੋਥ ਤਬ ਬਧੂ ਬਖਾਨਿਓ। ਸਾਰੀ ਰਾਤ ਸੁੱਤੀ ਨਾ ਬੈਠੀ ਰਹੀ ਜੀ। ਹੁਣ ਰਾਤ ਕਿੱਥੇ ਲੰਘੇ, ਸਵੇਰ ਦਾ ਵੇਲਾ ਹੋਇਆ। ਰਾਜਾ ਤੇ ਰਾਣੀ ਆਪਣੇ ਪੁੱਤ ਨੂੰ ਮਿਲਣ ਵਾਸਤੇ ਆਉਣਾ ਚਾਹੁੰਦੇ ਵੀ, ਅਜੇ ਤੱਕ ਨਹੀਂ ਆਇਆ। ਦੁਪਹਿਰਾ ਹੋ ਗਿਆ, 11 ਵੱਜ ਗਏ, 12 ਵੱਜ ਗਏ, ਪੁੱਤ ਕਿਉਂ ਨਹੀਂ ਆਇਆ? ਵੀ ਇਹ ਰੋਜ਼ ਆ ਜਾਂਦਾ ਸੀ ਸਵੇਰੇ ਆਪਣੇ ਪਿਤਾ ਮਾਤਾ ਮਿਲਣ ਆਏ। ਜਦੋਂ ਵੇਖਿਆ ਰਾਜੇ ਦੀਆਂ ਧਾਹਾਂ ਨਿਕਲ ਗਈਆਂ, ਪੁੱਤ ਮਰਿਆ ਕਰਦੇ। ਉਹਦੀ ਉਹ ਕਟਾਰ, ਉਹਦੀ ਵੱਖੀ ਪਾੜ ਕੇ, ਢਿੱਡ ਪਾੜ ਕੇ, ਉਹਨਾਂ ਲੱਥ ਪੱਥ ਕਬਰਾ। ਫੇਰ ਵੀ ਉਹਨਾਂ ਆਪਣੀ ਨੂੰਹ ਵੇਖੀ। ਰਾਣੀ ਨੇ ਆਪਣੀ ਨੂੰਹ ਨੂੰ ਫੜਿਆ, ਦੱਸ ਕਹਿੰਦੀ ਕੀ ਹੋਇਆ, ਮੇਰਾ ਪੁੱਤ ਕਿਉਂ ਮਾਰਿਆ? ਉਹ ਕਹਿੰਦੀ ਮਾਂ ਮੈਂ ਨਹੀਂ ਮਾਰਿਆ। ਕਹਿੰਦੀ ਨਾ, ਦਰਵਾਜ਼ੇ ਬੰਦ ਸੀ, ਦੂਜਾ ਦੀ ਤਾਂ ਹੈ ਹੀ ਕੋਈ, ਤੂੰ ਰਾਖਸ਼ਣੀ ਹੈ, ਤੂੰ ਬੰਦੇ ਖਾਣੀ ਹੈ। ਮੇਰਾ ਨੌਜਵਾਨ ਪੁੱਤ ਮਾਰ ਕੇ, ਮੇਰਾ ਘਰ ਪੱਟ ਕੇ ਤੈਨੂੰ ਕੀ ਮਿਲਿਆ ਪਾਪੜੇ? ਤੇ ਹੱਥੜੇ ਮਾਰ ਕੇ ਮਾਂ ਸੀ।
ਕਹਿੰਦੇ ਉਹਨੇ ਕਈ ਪ੍ਰਹਾਰ ਕੀਤੇ ਆਪਣੀ ਨੂੰਹ ਦੇ ਮੂੰਹ ਤੇ। ਰਾਜੇ ਨੇ ਛੁਡਾਇਆ ਕਿ ਨਾ ਮਾਰਨਾ, ਜੋ ਹੋ ਗਿਆ ਹੋ ਗਿਆ। ਕਹਿੰਦੀ ਹੋ ਨਹੀਂ ਗਿਆ, ਇਹ ਮੇਰਾ ਪੁੱਤ ਖਾ ਗਈ। ਆਖੋ ਸਤਿਨਾਮ। ਮੇਰਾ ਜਿਉਂਦਾ ਜਾਗਦਾ ਸੋਨੇ ਵਰਗਾ ਪੁੱਤ, ਇੰਨੀਆਂ ਲਾਡਾਂ ਚਾਵਾਂ ਨਾਲ ਮੈਂ ਵਿਆਹ ਕੇ ਲੈ ਕੇ ਆਈ, ਇਸ ਡੈਣ ਨੇ ਇੱਕ ਰਾਤ ਵਿੱਚ ਖਾ ਲਿਆ ਏ। ਇਹ ਜੋ ਸਾਧ ਰੂਪ ਕਰ ਥਰਿਓ, ਆਏ ਇਹਾਂ ਪਤ ਕੋ ਹੱਥ ਕਰਿਓ। ਆਪਾਂ ਬੜੀ ਵਾਰੀ ਸੁਣਦੇ ਆ ਵੀ ਗੁਰੂ ਕਲਗੀਧਰ ਮਹਾਰਾਜ ਨੇ ਔਰਤਾਂ ਦੇ 365 405 ਚਰਿੱਤਰ ਲਿਖੇ। ਚਰਿੱਤਰ ਸਮਝਦੇ, ਲੱਛਣ ਸਾਰੇ ਨਹੀਂ ਹੁੰਦੇ, ਇਹ ਗੱਲਾਂ ਬੜੀਆਂ ਨੇ। ਵੇਖੋ, ਔਰਤ ਆਪਣੀ ਮਾਣ ਮਰਿਆਦਾ ਵਿੱਚ ਹੋਵੇ ਤੇ ਉਹਦੇ ਵਰਗਾ ਸਤਿਕਾਰ ਕਿਸੇ ਨੂੰ ਨਹੀਂ ਮਿਲਦਾ। ਦੇਵੀ ਹੈ, ਮਹਾਪੁਰਸ਼ ਹੈ, ਤੇ ਜੇ ਆਪਣਾ ਚਰਿੱਤਰ ਹਰ ਲੱਗ ਜੇ ਨਾ ਇਹ, ਤੇ ਫਿਰ ਇਹਦੇ ਵਰਗੀ ਡੈਣ, ਇਹਦੇ ਵਰਗੀ ਪਾਪਣ ਤੇ ਇਹਦੇ ਵਰਗੀ ਬੁਰੀ ਕੋਈ ਨਹੀਂ। ਬਾਤ ਨੇ ਨਫ਼ਰਤ ਕਰਨੀ ਥੋੜਾ ਸਿਖਾਈ ਹੈ, ਸਿੱਖ ਨੂੰ ਸਿਖਾਇਆ ਹੈ। ਵੇਖੀ ਕਿਤੇ ਇਹਨਾਂ ਦੇ ਭਰੋਸਾ ਕਰਨਾ ਹੀ ਚਰਿੱਤਰ ਗਿਣਦੀਆਂ ਨੇ। ਨਿਤ ਪੜ੍ਹਦੇ ਨਾ ਰਹਿਣਾ ਸਾਹਿਬ ਦੇ ਵਿੱਚ 405 ਚਰਿੱਤਰ ਸਮਾਪਤ ਮਸਤ ਸੋ ਮਸਤ ਅਫਰੂ। ਉਹ 405 ਚਰਿੱਤਰ ਮਰਦ ਨੇ ਸੁਣਾਏ, ਲੋਕਾਂ 365 ਲਿਖੇ। ਗੁਰੂ ਸਾਹਿਬ ਨੇ ਵੱਧ ਦੱਸੇ। ਇਹਦਾ ਮਤਲਬ ਇਹ ਨਹੀਂ ਵੀ ਔਰਤ ਤੇ ਸ਼ੱਕ ਕਰੀਏ, ਔਰਤ ਨੂੰ ਮਾੜਾ ਕਿਉਂ ਕਹਿੰਦੇ ਨਹੀਂ। ਜੇ ਔਰਤ ਆਪਣੇ ਕਿਰਦਾਰ ਵਿੱਚ ਰਹੇ ਤੇ ਇਹਦੇ ਵਰਗੀ ਦੇਵੀ ਕੋਈ ਨਹੀਂ। ਇਹ ਰੱਬ ਨੂੰ ਮਿਲ ਸਕਦੀ ਆ ਬਹੁਤ ਛੇਤੀ, ਮਰਦਾਂ ਤੋਂ ਪਹਿਲਾਂ ਰੱਬ ਦੀ ਪ੍ਰਾਪਤੀ ਔਰਤਾਂ ਕਰ ਸਕਦੀਆਂ। ਤੇ ਜੇ ਇਹ ਵੱਧ ਚੱਲਣ ਹੋਗੀ, ਜੇ ਇਹ ਸਾਜ਼ਿਸ਼ਾਂ ਖੇਡਣ ਲੱਗ ਪਈ, ਫਿਰ ਇਹ ਇੱਕ ਪਾਸੇ ਲੱਖ ਬੰਦਾ, ਇੱਕ ਪਾਸੇ ਕੱਲੀ ਵਾਧੂ ਹੈ। ਜੇ ਚਰਿੱਤਰ ਖੇਡਣ ਲੱਗ, ਫਿਰ ਇਹਦਾ ਕੋਈ ਅੰਤ ਨਹੀਂ, ਇਹਨੂੰ ਕੋਈ ਨਹੀਂ ਬਚਾ ਸਕਦਾ। ਮਹਾਭਾਰਤ ਕਿਉਂ ਹੋਇਆ? ਇੱਕੋ ਹੀ ਸ਼ਬਦ ਸੀ, ਅੰਨੇ ਦੀ ਔਲਾਦ ਨਹੀਂ, ਚਰਿੱਤਰ ਹੀ ਸੀ। ਕਿੰਨੇ ਧਰਮਾਂ ਦੇ ਜੰਗ ਨੇ ਕਿਉਂ ਹੁੰਦੇ ਨੇ? ਪੜੋ, ਔਰਤਾਂ ਦੀਆਂ ਜ਼ੁਬਾਨਾਂ ਕਰਕੇ ਹੋਇਆ। ਜੇ ਅੱਜ ਦੋ ਭਰਾਵਾਂ 'ਚ ਲੜਾਈ ਹੁੰਦੀ ਕਿਤੇ ਨਾ ਕਿਤੇ, ਔਰਤ ਦੀ ਹੁੰਦੀ ਹੈ। ਬਹੁਤ ਘੱਟ ਰੇਅਰ ਚਾਂਸ ਹੁੰਦੇ ਵੀ ਭਰਾਵਾਂ ਦੀ ਜ਼ੁਬਾਨ ਗਲਤ ਹੋਵੇ। ਜ਼ਿਆਦਾਤਰ ਘਰਾਂ 'ਚ ਲੜਾਈ ਦਾ ਕਾਰਨ ਬੀਬੀ ਨਹੀਂ ਹੁੰਦੀਆਂ। ਬੰਦੇ ਸਮਝੌਤਾ ਕਰਾਉਣ ਜਾਂਦੇ ਆ, ਉੱਥੇ ਫਿਰ ਜੁੜੀ ਹੋ ਜਾਂਦੀ ਹੈ। ਤੇ ਕਈ ਵਾਰ ਦੋਨਾਂ ਦੇ ਪਤੀ ਆਪਸ 'ਚ ਸਾਰੀ ਜ਼ਿੰਦਗੀ ਨਹੀਂ ਬੋਲਦੇ ਤੇ ਆਪ ਇਕੱਠੀਆਂ ਬੋਲ ਕੇ ਪੇਠਾਂ ਦੇ ਦਿੰਦੀਆਂ, ਇਕੱਠੀਆਂ ਘੁੰਮਦੀਆਂ। ਭਾਵ ਚਰਿੱਤਰ ਖੇਡਣ ਲੱਗ ਜਾਣ ਤੇ ਫਿਰ ਉਹਨੂੰ ਲਿਖਦੇ ਆ, ਚੰਚਲ ਨਾਰ ਹੋਈ ਕਹਿ ਬੇਤਾਲ ਸੁਣਿਆ ਅਕਬਰਾ। ਬੇਤਾਲ ਸੀ ਅਕਬਰ ਦਾ ਵਿਦਵਾਨ। ਉਹ ਕਹਿੰਦਾ ਦੁਨੀਆ 'ਚ ਸਾਰੀਆਂ ਚੀਜ਼ਾਂ ਚੰਗੀਆਂ ਨੇ, ਪਰ ਚੰਚਲ ਨਾਰ, ਚੰਚਲ ਔਰਤ ਸਭ ਤੋਂ ਬੁਰੀ ਹੈ। ਔਰਤ ਚੰਚਲ ਨਹੀਂ ਹੋਣੀ ਚਾਹੀਦੀ, ਘਰ ਵੇਚ ਦਿੰਦੀ ਹੈ, ਬਰਬਾਦ ਕਰ ਦਿੰਦੀ ਹੈ। ਕੋਲਾ ਕਿਸੇ ਬੰਦੇ ਨੂੰ ਨਹੀਂ ਉਹ ਬਖਸ਼ਦੀ। ਕਹਿੰਦੇ ਇਹਨੇ ਫਿਰ ਇੱਕ ਚਰਿੱਤਰ ਖੇਡਿਆ, ਜਦ ਇਹਦੇ ਨਾਲ ਕੁੱਟਮਾਰ ਕਰਨ ਲੱਗੇ ਵੀ ਤੂੰ ਸਾਡਾ ਪੁੱਤ ਮਾਰਤਾ, ਛੋਟੀ ਗੱਲ ਹੈ, ਪੁੱਤ ਮਰਿਆ। ਕਹਿੰਦੀ ਮੈਂ ਨਹੀਂ ਮਾਰਿਆ, ਮਾਈ ਮੇਰੀ ਆ ਕੇ ਵੇਖ, ਆਓ ਸਾਹਮਣੇ ਸਾਧਨਾ ਬੈਠਾ ਨਾ ਜਿਹੜਾ, ਤੇ ਰਾਤ ਖਿੜਕੀ ਟੱਪ ਕੇ ਆਇਆ, ਇਹਨੇ ਤੇਰਾ ਪੁੱਤ ਮਾਰਿਆ। ਤੋਂ ਸਤਿਨਾਮ। ਚੁੱਪਦਾ ਸੀ ਸਾਧੂ। ਹੁਣ ਜਦੋਂ ਉਹਨੇ ਰਾਣੀ ਨੇ ਸੁਣਿਆ ਕਿ ਮੇਰੀ ਨੂੰਹ ਨੇ ਜਿਹੜੀ ਗੱਲ ਦੱਸੀ ਆ, ਮੇਰਾ ਪੁੱਤ ਜਿਹਨੇ ਮਾਰਿਆ ਉਹ ਮੇਰੇ ਲਈ ਸਾਧ ਹੈ। ਕਹਿੰਦੀ ਮੈਂ ਤੇ ਬੜੀ ਵਾਰ ਆਪਣੇ ਪਤੀ ਨੂੰ ਆਖਿਆ ਸੀ ਭਜਾ ਇੱਥੋਂ ਸਾਧ ਨਹੀਂ, ਉਹ ਇੱਥੇ ਕੀ ਕਰਦਾ। ਰਾਜੇ ਨੂੰ ਮੰਨਣਾ ਪੈਣਾ ਸੀ। ਰਾਜੇ ਨੂੰ ਵੀ ਗੁੱਸਾ ਆਇਆ ਵੀ ਮੇਰਾ ਪੁੱਤ ਸਾਧ ਨੇ ਕਿਉਂ ਮਾਰਿਆ ਬਈ, ਇਹਦਾ ਕੀ ਲੈਣ ਦੇਣਾ। ਹੁਣ ਵੇਖੋ ਮਹਾਂਪੁਰਸ਼ਾਂ ਦਾ ਕੀ ਲੈਣ ਦੇਣਾ। ਰੱਬ ਦੇ ਪਿਆਰੇ ਭੋਜਨ ਛਕਦੇ, ਕਿਸੇ ਨੂੰ ਚੰਗਾ ਨਹੀਂ, ਕਿਸੇ ਨੂੰ ਮਾੜਾ ਨਹੀਂ, ਤੇ ਮਨਮੁਖ ਬੰਦਾ ਚੰਗਿਆਂ ਨੂੰ ਵੀ ਨਹੀਂ ਬਖਸ਼ਦਾ ਹੁੰਦਾ। ਉਹ ਇੰਨਾ ਕੁ ਬੁਰੇ ਕਰਮ ਉਹਨਾਂ ਦੇ ਨਾਲ ਕਰਦਾ ਵੀ ਇੱਕ ਦਿਨ ਉਹ ਆਪਣੇ ਪੈਰਾਂ ਤੇ ਕੁਹਾੜਾ ਮਾਰ ਲੈਂਦਾ, ਉਹ ਆਪਣੇ ਆਪ ਨੂੰ ਫਿਰ ਪਛਤਾਉਣ ਦਾ ਵੀ ਮੌਕਾ ਨਹੀਂ ਮਿਲਦਾ ਉਹਨੂੰ। ਕਹਿੰਦੇ ਜਦੋਂ ਸਾਧੂਆਂ ਨੂੰ ਨਹੀਂ ਸੀ ਪਤਾ ਵੀ ਮੈਨੂੰ ਹੁਣ ਖਿੜਕੀ 'ਚ ਵੇਖਿਆ ਜਾ ਰਿਹਾ ਤੇ ਮੇਰੇ ਨਾਲ ਕੀ ਹੋਊ। ਰਾਜੇ ਨੂੰ ਚੜਿਆ ਗੁੱਸਾ ਵੀ ਜਿਹਨੇ ਮੇਰਾ ਪੁੱਤ ਮਾਰਿਆ ਸਜ਼ਾ ਮੌਤ ਮੈਂ ਉਹਨੂੰ ਵੀ ਦੇਣੀ। ਆਖੋ ਸਤਿਨਾਮ। ਮੈਂ ਨਹੀਂ ਛੱਡਣਾ। ਰਾਜਾ ਨੂੰ ਕੌਣ ਸਮਝਾ ਸਕਦਾ, ਕੌਣ ਰੋਕ ਸਕਦਾ ਹੈ? ਰਾਜੇ ਨੇ ਹੁਕਮ ਕੀਤਾ ਇਹਨੂੰ ਫਾਂਸੀ ਲਾਓ। ਦੋਸਤੋ ਸਾਧੂ ਦਾ ਕੀ ਕਸੂਰ ਹੈ? ਉਹਦੇ ਵਿਚਾਰਾ ਰੋਟੀ ਖਾ ਕੇ ਸੁੱਤਾ ਸੀ, ਪ੍ਰਸ਼ਾਦਾ ਛਕਣਾ ਗੁਨਾਹ ਹੈ, ਉਹਦੀ ਰੋਟੀ ਖਾਣੀ ਗੁਨਾਹ ਹੈ, ਉਹਦਾ ਬੇਪਰਵਾਹ ਹੋਣਾ ਹੀ ਗੁਨਾਹ ਹੈ। ਜਾਂ ਲੋਕਾਂ ਨੂੰ ਪਿਆਰ ਕਰਨਾ ਹੀ ਮਹਾਂਪੁਰਸ਼ ਦਾ ਕਸੂਰ ਸੀ। ਰਾਜੇ ਨੇ ਸਭਾ ਲਾਈ, ਪਹਿਲਾ ਪੁੱਤ ਦਾ ਸੰਸਕਾਰ ਕਿਰਿਆ ਕਰਮ ਕੀਤੇ, ਜੋ ਵੀ ਹੁੰਦਾ ਹੈ। ਦੁਖੀ ਬੜਾ ਸੀ, ਭੁੱਖਾ ਮਾਰ ਹੁੰਦਾ ਸੀ। ਸਭਾ ਲਾ ਕੇ ਕਹਿੰਦਾ ਇਸ ਸਾਧੂ ਨੂੰ ਲੈ ਕੇ ਆਓ, ਅੱਖਾਂ ਸਾਹਮਣੇ ਮੈਂ ਮਰਦਾ ਵੇਖਣਾ ਚਾਹੁੰਦਾ, ਇਹਦੇ ਗੱਲ ਚ ਰੱਸਾ ਪਾਓ, ਇਹਨੂੰ ਮਾਰ ਦੇ ਉੱਤਰ ਕੇ ਜਿਹਨੇ ਮੇਰਾ ਪੁੱਤ ਮਾਰਿਆ ਏ। ਹੁਣ ਭੂਪਤ ਰੋਦਤ ਬਿਰਲਾਪਤ
ਗਇਓ ਸਾਧਕੋ ਬੋ ਸੰਤਾਪਤ। ਕਹਿੰਦੇ ਕਈ ਦਿਨ ਰਾਜਾ ਭੁੱਖਾ ਮਾਰ ਰੋਂਦਾ ਰਿਹਾ, ਇੱਕੋ ਪੁੱਤ ਸੀ ਜਿਹਦੇ ਰਾਜ ਕਰਨਾ ਸੀ। ਉਹ ਕਹਿੰਦਾ ਰਾਜ ਦੀ ਗੱਲ ਨਹੀਂ, ਮੇਰੀ ਜ਼ਿੰਦਗੀ ਦਾ ਤਪ ਤਪੱਸਿਆ ਸਾਰੀ ਉਹ ਚਲੇ ਗਈ। ਮੈਂ ਤੇ ਸੋਚਿਆ ਸੀ ਬੁਢਾਪੇ 'ਚ ਬੈਠ ਕੇ ਬੰਦਗੀ ਕਰੂੰਗਾ, ਨਾਮ ਜਪੂ ਰੱਬ ਦਾ, ਮੇਰੇ ਕੋਲ ਤੇ ਰਹੀ ਕੁਛ ਨਹੀਂ। ਸਾਧੂ ਫੜ ਲਿਆ, ਬੁਲਾ ਲਿਆ ਸਾਧੂ। ਮਹਾਂਪੁਰਸ਼ਾਂ ਨੂੰ ਪਤਾ ਹੀ ਕੁਛ ਨਹੀਂ। ਜਦੋਂ ਆ ਕੇ ਸਿਪਾਹੀਆਂ ਨੇ ਫੜਿਆ, ਘੜੀਸਿਆ, ਧੱਕੇ ਧੁੱਕੇ ਮਾਰੇ। ਉਹ ਕਹਿੰਦਾ ਪਿਆਰਿਓ ਕੀ ਹੋ ਗਿਆ? ਕਹਿੰਦੇ ਆ ਤੈਨੂੰ ਦੱਸ ਲਿਆ, ਇੰਨਾ ਕੁਛ ਕਰਤਾ ਜੇ। ਕਹਿੰਦਾ ਕੀ ਹੋ ਗਿਆ? ਵੇਖੋ ਜੀ, ਇੱਕ ਬੰਦਾ ਭਾਵੇਂ ਸੱਚਾ ਹੋਵੇ, ਉਹਦੀ ਪੇਸ਼ ਕਿੱਥੇ ਜਾਂਦੀ ਹੈ? ਜਿੱਥੇ ਜ਼ੋਰ ਸਰਕਾਰ ਦਾ ਹੈ, ਜਿੱਥੇ ਜ਼ੋਰ ਹਕੂਮਤ ਦਾ, ਰਾਜੇ ਦਾ ਹੁਕਮ ਆ ਗਿਆ, ਇਹਨੂੰ ਫਾਂਸੀ ਦੇ ਕੇ ਮਾਰੋ, ਇਹਦੇ ਟੁਕੜੇ ਟੁਕੜੇ ਕਰ ਦਿਓ। ਫਿਰ ਜੇ ਉਹ ਸਾਧੂ ਆਖੇ ਮੈਂ ਕੁਝ ਨਹੀਂ ਕੀਤਾ, ਕੌਣ ਮੰਨੂਗਾ? ਵੀ ਨਾ ਸਾਧ ਮੰਨੇ ਨਾ ਚੋਰ ਮੰਨੇ। ਚੋਰ ਮੰਨਦਾ ਚੋਰੀ ਕਰਕੇ? ਇਹਨਾਂ ਨੂੰ ਤੇ ਵਿਚਾਰਿਆਂ ਨੂੰ ਪਤਾ ਹੀ ਕੱਖ ਨਹੀਂ ਸੀ ਹੋਇਆ ਕੀ ਹੈ, ਕੀ ਗੱਲ ਹੋਈ, ਕਿਵੇਂ ਹੋਈ, ਕਿਉਂ ਹੋਈ, ਕੁਝ ਵੀ ਨਹੀਂ ਪਤਾ। ਬਸ ਇੰਨਾ ਹੀ ਗੁਨਾਹ ਸੀ, ਅੱਖਾਂ ਸਾਹਮਣੇ ਦਿਸਦਾ ਸੀ ਤੇ ਉਹ ਚੁਭਦਾ ਸੀ। ਆਖੋ ਸਤਿਨਾਮ। ਮਨਮੁਖ ਲੋਕ ਹੁੰਦੇ ਆ ਨਾ ਜਿਹੜੇ ਬੁਰੇ ਲੋਕ, ਉਹ ਆਪਣੀ ਜ਼ਿੰਦਗੀ 'ਚ ਉਹਨਾਂ ਨੂੰ ਕਦੇ ਸਕੂਨ ਨਹੀਂ ਹੁੰਦਾ, ਪਰ ਉਹ ਇੰਨੀ ਹਿੰਮਤ ਰੱਖਦੇ ਆ ਵੀ ਦੂਜੇ ਦੇ ਸਕੂਨ ਨੂੰ ਬਰਬਾਦ ਕਰ ਦਿੰਦੇ ਆ। ਸਾਧੂਆਂ ਨੂੰ ਫੜ ਕੇ ਕਚਹਿਰੀ 'ਚ ਪੇਸ਼ ਕੀਤਾ। ਰਾਜੇ ਦੀ ਅੱਖਾਂ ਲਾਲ ਨੇ, ਸਾਡੀ ਤਾਂ ਪੁੱਤ ਮਰ ਗਿਆ। ਉਹ ਕਹਿੰਦਾ ਮੇਰੀ ਨੂੰਹ ਕਿਸੇ ਜੋਗੀ ਨਹੀਂ ਰਹੀ, ਜਦ ਕਿ ਇਹ ਨਹੀਂ ਪਤਾ ਸਾਰੇ ਪਾਪਾਂ ਤੇ ਸਿਆਪਿਆਂ ਦੀ ਜੜ ਇਹੋ ਸੀ। ਆਖੋ ਸਤਿਨਾਮ। ਵੇਖੋ ਕਤਲ ਕਰਨ ਵਾਲੀ ਗਵਾਹ ਬਣ ਗਈ। ਜ਼ਮਾਨਾ ਵੇਖੋ ਕਿੱਥੇ ਗਿਆ। ਜਿਹਨੇ ਉਹਦਾ ਪੁੱਤ ਮਾਰ ਦਿੱਤਾ, ਉਹਨੇ ਕਬੂਲਿਆ ਹੀ ਨਹੀਂ, ਉਹਨੇ ਆਪਣੇ ਗੁਨਾਹਾਂ ਦਾ ਫਲ ਕਿਸੇ ਹੋਰ ਦੀ ਝੋਲੀ ਪਾ ਪਾਵਰ ਵਰਤ ਗਈ। ਇਸ ਲਈ ਉਹਨੂੰ ਕਿਸੇ ਨੇ ਕੁਛ ਨਹੀਂ ਕੀਤਾ। ਉਹਦੇ ਨਾਲ ਤੇ ਹਮਦਰਦੀ ਹੋ ਰਹੀ ਹੈ ਵੀ ਤਾਂ ਵਿਚਾਰੀ ਦਾ ਸਿਰ ਦਾ ਸਾਣੀ ਤੁਰ ਗਿਆ, ਇਹ ਤੇ ਭੋਲੀ ਸੀ ਵਿਚਾਰੀ, ਪਤਾ ਨਹੀਂ ਕਿਹੜੇ ਕਰਮਾਂ ਦੀ ਮਾਰੀ ਸੀ। ਉਹ ਤੇ ਸਿੰਪਤੀ ਲੈ ਰਹੀ ਹੈ ਚਾਰੇ ਪਾਸੇ। ਤੇ ਜਿਨ੍ਹਾਂ ਨੇ ਕਿਸੇ ਦਾ ਬੁਰਾ ਨਹੀਂ ਕੀਤਾ, ਸੁਪਨੇ ਵਿੱਚ ਵੀ ਕਿਸੇ ਬਾਰੇ ਕਦੇ ਬੁਰਾ ਸੋਚਿਆ ਹੀ ਨਹੀਂ, ਉਹਨੂੰ ਮੁਸ਼ਕਾਂ ਲਾ ਕੇ ਬੰਨ ਕੇ ਘੜੀਸ ਕੇ ਸਭਾ 'ਚ ਪੇਸ਼ ਕੀਤਾ। ਸਾਧੂ ਰੱਬ ਨੂੰ ਲਾਂਭਾ ਦਿੰਦੇ, ਕਹਿੰਦੇ ਰੱਬਾ ਆ ਕੀ ਕਰਤਾ, ਇਹ ਕੀ ਕਰਤਾ ਤੂੰ ਮੇਰੇ ਨਾਲ? ਮੈਂ ਕਦੇ ਰਾਜ ਮਹਿਲਾਂ ਦੇ ਅੰਦਰ ਨਹੀਂ ਵੇਖਿਆ ਵੀ ਅੰਦਰ ਰਾਜਾ ਕਿੱਦਾਂ ਸੌਂਦਾ ਹੈ, ਕਿਵੇਂ ਰਹਿੰਦਾ ਹੈ। ਤੇਰੇ ਭਗਤ ਨੂੰ ਕਹਿੰਦੇ ਕਿ ਰਾਜੇ ਦਾ ਪੁੱਤ ਮਾਰਦਾ। ਅੱਖਾਂ 'ਚ ਹੰਝੂ ਸੀ ਸਾਧੂ। ਉਹ ਕਹਿੰਦਾ ਮੈਨੂੰ ਮਰਨ ਤੋਂ ਡਰ ਨਹੀਂ ਲੱਗਦਾ, ਮੈਨੂੰ ਦੁੱਖ ਇਸ ਗੱਲ ਦਾ ਹੈ ਵੀ ਜਿਸ ਵਜ੍ਹਾ ਪਿੱਛੇ ਮੈਂ ਮਰਨ ਲੱਗਿਆ ਉਹਦਾ ਤੇ ਮੈਨੂੰ ਸੁਪਨੇ 'ਚ ਵੀ ਨਹੀਂ ਪਤਾ। ਆਖੋ ਸਤਿਨਾਮ। ਮੌਤ ਮਿਲਦੀ ਕਿਸੇ ਚੱਜ ਦੇ ਕੰਮ ਤੋਂ ਮਿਲਦੀ ਆ। ਕਿਹੜਾ ਕਲੰਕ ਲੱਗ ਗਿਆ ਸਾਰੀ ਜ਼ਿੰਦਗੀ ਦਾ ਵੀ ਰਾਜੇ ਦਾ ਪੁੱਤ ਮਾਰਤਾ ਸਾਧੂ ਨੇ। ਭਰੀ ਸਭਾ 'ਚ ਪੇਸ਼ ਕੀਤਾ। ਰਾਜਾ ਕਹਿੰਦਾ ਕਿਉਂ ਮੇਰਾ ਪੁੱਤ ਮਾਰਿਆ? ਸਾਧੂ ਕਹਿੰਦੇ ਵੇਖੋ ਜੀ ਮੈਂ ਨਹੀਂ ਮਾਰਿਆ, ਮੇਰਾ ਕੋਈ ਕਸੂਰ ਨਹੀਂ। ਰਾਜੇ ਦੇ ਵਜ਼ੀਰ ਕਹਿੰਦੇ ਵੇਖੋ ਹਰ ਅਪਰਾਧੀ ਇਹੀ ਕਹਿੰਦਾ ਹੁੰਦਾ ਮੈਂ ਕੁਛ ਨਹੀਂ ਕੀਤਾ। ਤੂੰ ਸਾਧੂ ਦੇ ਭੇਸ ਵਿੱਚ ਚੋਰ ਹੈ, ਤੂੰ ਠੱਗ ਹੈ, ਤੂੰ ਕਾਤਲ ਹੈ। ਉਨ ਸਭ ਮਿਲ ਨਿਰਪਦ ਦੇ ਵਿਚਾਰ, ਇਸ ਮਾਰੀ ਸੁਤ ਜੀਏ ਨਾ ਹਮਾਰ। ਸਾਧੂ ਰੋਵੇ, ਆਖਰਕਾਰ ਉਹਨੇ ਮਨ ਬਣਾ ਲਿਆ ਵੀ ਰੱਬਾ ਠੀਕ ਹੈ, ਫਿਰ ਕਿਤੇ ਨੂੰ ਇਹੀ ਪਾਉਂਦਾ, ਫਿਰ ਇਹੀ ਸਹੀ। ਇੱਥੇ ਕਿਹੜਾ ਪੇਸ਼ ਜਾਣੀ ਹੈ, ਕੋਈ ਅਗਲਿਆਂ ਮਾਰ ਦੇਣਾ ਹੈ। 2 ਮਿੰਟ ਲਾਉਣੇ ਉਹਨਾਂ ਫਾਂਸੀ ਦੇਣ ਲੱਗੇ। ਜਦੋਂ ਸਾਧੂ ਚੁੱਪ ਕਰਕੇ ਖੜਾ ਹੈ, ਰਾਜਾ ਕਹਿੰਦਾ ਤੇਰੀ ਕੋਈ ਆਖਰੀ ਇੱਛਾ? ਕਹਿੰਦਾ ਨਹੀਂ, ਇੱਛਾ ਹੀ ਛੱਡਤੀ ਵੀ ਜਦੋਂ ਤੂੰ ਮੈਨੂੰ ਬਿਨਾਂ ਪੁੱਛੇ ਹੀ ਮਾਰਨ ਤੇ ਆ ਗਿਆ ਤੇ ਫਿਰ ਇੱਛਾ ਪੂਰੀ ਕਰਕੇ ਵੀ ਤੂੰ ਲਏਗਾ ਕੀ, ਤੇ ਮੈਨੂੰ ਕੀ ਮਿਲ ਜਾਣਾ ਜੇ ਤੂੰ ਮੇਰਾ ਕੋਈ ਵੇਖੀ। ਕਹਿੰਦੇ ਸਾਧੂ ਨੇ ਆਸਾ ਛੱਡ ਕੇ ਜਮਾਨੇ ਦੀਆਂ ਠੀਕ ਹੈ ਰੱਬਾ ਮੌਜ ਤੇ ਮਾਰਦੇ ਮਰਨਾ ਤੇ ਹੈ ਹੀ ਹੈ, ਪਰ ਦੁੱਖ ਇਸ ਗੱਲ ਦਾ ਸੀ ਬਿਨਾਂ ਕਸੂਰੋਂ ਮਰਨਾ ਜਿਹੜਾ ਸੁੱਖ ਹੈ, ਜੋ ਕੀਤਾ ਹੀ ਨਹੀਂ ਉਹਦੀ ਸਜ਼ਾ ਹੋ ਜਾਏਗੀ। ਕਹਿੰਦੇ ਜਦੋਂ ਰਾਜੇ ਨੇ ਹੁਕਮ ਕੀਤਾ ਵੀ ਇਹਨੂੰ ਫਾਂਸੀ ਲਾਇਆ ਜਾਵੇ, ਇਹਨੂੰ ਸਾਰਿਆਂ ਸਾਹਮਣੇ ਸਜ਼ਾ ਦਿੱਤੀ ਜਾਵੇ, ਲੋਕਾਂ ਨੂੰ ਪਤਾ ਲੱਗੇ ਵੀ ਸਾਧੂ ਬਣ ਕੇ ਕੋਈ ਬਹਿਰੂਪੀ ਨਾ ਬਣੇ। ਸੰਤ ਬਣਨ ਦੀ ਸਜ਼ਾ ਹੈ, ਸਾਧੂ ਬਣਨ ਦੀ ਸਜ਼ਾ ਹੈ। ਕਹਿੰਦੇ ਜੀ ਰੱਬ ਸਾਧੂਆਂ ਦੇ ਹੱਕ 'ਚ ਖੜਦਾ ਹੈ। ਅੱਜ ਕਹਿੰਦੇ ਉਹ ਵੀ ਨਹੀਂ ਖੜਿਆ। ਆਖੋ ਸਤਿਨਾਮ। ਆਖਰਕਾਰ ਇੱਕ ਵਜ਼ੀਰ ਰਾਜੇ ਨਾਲ ਬੈਠ ਕੇ ਨਾ ਰੋਜ਼ ਭਗਤੀ ਕਰਦਾ ਹੁੰਦਾ ਸੀ, ਚੰਗੇ ਵੀ ਹੁੰਦੇ ਆ ਲੋਕ। ਕਹਿੰਦਾ ਰਾਜੇ ਨੇ ਇੱਕ ਗੱਲ ਸੁਣੀ, ਵੇਖੋ ਮੌਤ ਪੱਕੀ ਹੈ, ਤੇਰਾ ਪੋਤੇ ਨੇ ਮਾਰਤਾ, ਤੂੰ ਇਹਨੂੰ ਮਾਰ ਦੇਗਾ, ਫਰਕ ਕੀ ਹੈ? ਜਿਹੜਾ ਪਾਪ ਤੂੰ ਅਜੇ ਨਹੀਂ ਕੀਤਾ ਸਿਰਫ ਇਹਨੇ ਕੀਤਾ ਹੈ, ਇਹਦਾ ਕਤਲ ਕਰਕੇ ਤੂੰ ਇਹਨੂੰ ਪਾਪ ਤੋਂ ਮੁਕਤ ਕਰਕੇ ਆਪਣੇ ਸਿਰ ਕਤਲ ਦਾ ਭਾਰ ਲੈ ਲੇਗਾ। ਆਖੋ ਸਤਿਨਾਮ। ਮੈਂ ਕਹਿੰਦਾ ਵੀ ਤੇ ਇਹਨੂੰ ਮਾਰਿਆ, ਜੇ ਤੇਰਾ ਪੁੱਤ ਜਿਉਂਦਾ ਹੁੰਦਾ ਤੇ ਮਾਰ ਦੇ, ਮੌਤ ਨਾ ਦੇ।
ਉਹ ਕਹਿੰਦਾ ਵਜ਼ੀਰ ਕੋਲ, ਦੇਖੋ ਰੱਬ ਬੌੜਦਾ ਕਿਸੇ ਪਾਸੇ, ਕਹਿੰਦਾ ਇਹਨੂੰ ਮਾਰ ਨਾ, ਇਹ ਰੱਬ ਦਾ ਪਿਆਰਾ, ਇਹ ਰੱਬ ਦਾ ਸਾਧੂ ਹੈ, ਚੰਗੇ ਕਰਮ ਤੇ ਕੀਤੇ ਹੋਣਗੇ, ਜੇ ਇੱਕ ਮਾੜਾ ਕਰ ਲਿਆ ਤਾਂ ਕੀ ਹੈ, ਨਾਲੇ ਇਹਨੂੰ ਮਾਰ ਕੇ ਕਿਹੜਾ ਤੇਰੇ ਪੁੱਤ ਨੇ ਵਾਪਸ ਆ ਜਾਣਾ, ਵੀ ਐਸੀ ਸਜ਼ਾ ਦੇ ਜਿਉਂਦਾ ਵੀ ਰਹੇ ਤੇ ਮਿਸਾਲ ਵੀ ਬਣ ਜੇ। ਆਖੋ ਸਤਿਨਾਮ। ਆਪਾਂ ਕਾਹਨੂੰ ਹੱਤਿਆ ਕਰਨੀ ਹੈ? ਸਾਧੂ ਦੀ ਹੱਤਿਆ ਕਰਨੀ, ਸਿੱਖ ਦੀ ਹੱਤਿਆ ਕਰਨੀ, ਗਊ ਦੀ ਹੱਤਿਆ ਕਰਨੀ ਇੱਕ ਬਰਾਬਰ ਹੈ। ਤੂੰ ਨਾ ਭਾਵ। ਰਾਜੇ ਨੇ ਆਪਣਾ ਦਿਮਾਗ ਠੰਡਾ ਕੀਤਾ, ਕਹਿੰਦਾ ਠੀਕ ਹੈ, ਇਹ ਵੀ ਠੀਕ ਹੈ। ਕਹਿੰਦਾ ਸਾਧੂ ਆ ਗੱਲ ਸੁਣ ਲਾ, ਹੁਣ ਨਹੀਂ ਤੂੰ ਕਰਦਾ, ਤੂੰ ਜੋ ਕਰਨਾ ਸੀ ਕਰਤਾ, ਮੇਰਾ ਘਰ ਬਰਬਾਦ ਕਰਨਾ ਸੀ ਕਰਤਾ, ਮੇਰਾ ਪੁੱਤ ਮਾਰਨਾ ਸੀ ਮਾਰਤਾ, ਪਰ ਯਾਦ ਰੱਖੀ ਜਦ ਤੈਨੂੰ ਕੋਈ ਪੁੱਛੇ ਸਜ਼ਾ ਕਿਉਂ ਮਿਲੀ, ਆਪਣਾ ਗੁਨਾਹ ਦਾ ਸੁਧਾਰ ਨਹੀਂ। ਆਖੋ ਸਤਿਨਾਮ। ਸਾਧੂ ਚੁੱਪ ਸੀ, ਨਾ ਹਾਂ ਨਾ ਹੁਣ ਵੀ ਗੁਨਾਹ ਕੀਤਾ ਹੀ, ਆਪਾਂ ਕੀ ਦਸੀਏ। ਉਸ ਵਕਤ ਸਭਾ ਨੇ ਸਲਾਹ ਕੀਤੀ ਕਿ ਇਹ ਸਾਧੂ ਨੂੰ ਫਿਰ ਐਸੀ ਕਿਹੜੀ ਸਜ਼ਾ ਦਈਏ ਜੋ ਮਿਸਾਲ ਬਣ ਜੇ, ਲੋਕਾਂ ਨੂੰ ਪਤਾ ਲੱਗੇ। ਇੱਕ ਹੱਥ ਕੋ ਕਾਟ ਨਿਕਾਰਾ, ਚਲਿਓ ਸਾਧ ਲੈ ਕਸ਼ਟ ਉਦਾਰਾ। ਇਹਦੇ ਭਰੀ ਸਭਾ ਦੇ ਵਿੱਚ ਇਹਦੀ ਖੱਬੀ ਬਾਹ ਫੜ ਕੇ ਵੜ ਦਿਓ, ਟੋੜਾ ਕਰ ਦਿਓ। ਤੇ ਨਾਲੇ ਹੁਕਮ ਦੂਜਾ ਬਾਦਸ਼ਾਹ ਨੇ ਕੀਤਾ, ਰਾਜੇ ਨੇ, ਅੱਜ ਤੋਂ ਬਾਅਦ ਇਸ ਦੇਸ਼ ਵਿੱਚ ਨਾ ਦਿਸਦੀ ਕਿਤੇ, ਸਾਧ ਕਹਾਉਣ ਦੇ ਲਾਇਕ ਨਹੀਂ। ਕਹਿੰਦੇ ਬਾਹ ਵੜਦੀ, ਇੱਕ ਹੱਥ ਤੋਂ ਟੁੱਟਾ ਹੋ ਗਿਆ, ਰੋਇਆ ਬੜਾ, ਤੜਫਿਆ, ਧੱਕੇ ਮਾਰ ਮਾਰ ਕੇ ਕੱਢ ਦਿੱਤਾ ਕਚਹਿਰੀ ਚੋਂ। ਰੋਂਦਾ ਜਾਂਦਾ, ਰੱਬਾ ਮੇਰਿਆ ਸਾਰੀ ਜ਼ਿੰਦਗੀ ਮਾੜਾ ਫੇਰੀ, ਨਾਮ ਜਪਿਆ, ਜੰਗਲਾਂ ਵਿੱਚ ਰਿਹਾ, ਕਿਸੇ ਦਾ ਮੈਂ ਮਾੜਾ ਨਹੀਂ ਕੀਤਾ, ਕਿਸੇ ਦਾ ਮੈਂ ਘਰ ਨਹੀਂ ਉਜਾੜਿਆ, ਕਿਸੇ ਦਾ ਮੈਂ ਕਤਲ ਨਹੀਂ ਕੀਤਾ, ਕਿਸੇ ਨੂੰ ਬੁਰਾ ਸ਼ਬਦ ਵੀ ਨਹੀਂ ਬੋਲਿਆ, ਪਰ ਕਿਹੜੀ ਸਜ਼ਾ ਦੇ ਦਿੱਤੀ। ਆਖੋ ਸਤਿਨਾਮ। ਇੱਕ ਸਾਧੂ ਵੀ ਹੋਇਆ, ਬਾਹ ਵੱਡੀ ਹੋਈ ਹੈ, ਦੇਸ਼ ਚੋਂ ਧੱਕੇ ਮਾਰ ਕੇ ਉਸ ਸਾਧੂ ਨੂੰ, ਉਸ ਮਹਾਂਪੁਰਸ਼ ਨੂੰ ਕੱਢ ਦਿੱਤਾ ਗਿਆ। ਰੋਂਦਾ ਕਰਲਾਉਂਦਾ ਇਹ ਪੁੱਛਦਾ ਹੈ ਵੀ ਮੇਰੀ ਜ਼ਿੰਦਗੀ ਜਿਉਣ ਦਾ ਮਕਸਦ ਇਹ ਹੈ, ਪਹਿਲਾਂ ਮੈਂ ਇਹ ਪਤਾ ਕਰਾਂ ਵੀ ਜਦ ਮੈਂ ਕੋਈ ਬੁਰਾ ਕਰਮ ਹੀ ਨਹੀਂ ਕੀਤਾ ਤੇ ਸਜ਼ਾ ਕਿਉਂ। ਰੱਬ ਨੂੰ ਪੁੱਛਦਾ, ਕਹਿੰਦਾ ਵਾਹ ਓਏ ਡਾਂਟਿਆ ਰੱਬਾ, ਸਾਰੀ ਜ਼ਿੰਦਗੀ ਤੇਰਾ ਬਣਿਆ, ਤੂੰ ਮੇਰਾ ਬਣਿਆ ਹੀ। ਕਦ ਦੌੜੇਗਾ? ਜਦ ਦੁਨੀਆ ਨੇ ਫੜੀਆਂ ਬੋਲ ਫੇਰ ਆਏਗਾ। ਬੜਾ ਬੋਲਿਆ, ਵੇਖੋ ਜਦੋਂ ਬੰਦਾ ਦੁਖੀ ਹੁੰਦਾ ਬੜਾ ਬੋਲਿਆ, ਉਹ ਵਿਚਾਰੇ ਤੇ ਬਾਂਹ ਫੜਦੀ, ਸਜ਼ਾ ਦੇਤੀ, ਉਹਦੀ ਬਦਨਾਮੀ ਹੋ ਗਈ, ਧੱਕੇ ਮਾਰ ਕੇ ਕੱਢਤਾ। ਕਹਿੰਦੇ ਉਹ ਤੁਰਿਆ ਜਾਂਦਾ ਹੈ, ਦਰਦ ਹੁੰਦਾ ਹੈ, ਚੀਕਦਾ ਹੈ, ਲੋਕ ਪੁੱਛਦੇ ਕਹਿੰਦੇ ਬਾਬਾ ਕੀ ਹੋਇਆ? ਕਹਿੰਦਾ ਕਿ ਰੱਬ ਨੂੰ ਹੀ ਪਤਾ ਹੋਣਾ ਕੀ ਹੋਇਆ, ਮੈਂ ਤਾਂ ਕੀਤਾ ਹੀ ਕੁਛ ਨਹੀਂ। ਕਹਿੰਦਾ ਮੈਨੂੰ ਮੇਰੀ ਤਪੱਸਿਆ ਦੀ ਸਜ਼ਾ ਮਿਲੀ ਹੈ, ਮੈਂ ਰੱਬ ਰੱਬ ਕੀਤਾ ਦੁਨੀਆ ਵਾਲਿਓ, ਰੱਬ ਨੂੰ ਜਪਿਆ, ਦੁਨੀਆ ਪਰਿਵਾਰ ਛੱਡਿਆ ਉਹਦੇ ਪਿੱਛੇ। ਆ ਵੇਖ ਉਸ ਰੱਬ ਨੂੰ ਜਪਣ ਦਾ ਆਸ ਲੱਭ ਰਿਹਾ। ਆਖੋ ਸਤਿਨਾਮ। ਰੋਂਦਾ ਕਰਲਾਉਂਦਾ ਮਹਾਂਪੁਰਸ਼ ਸਾਧੂ ਤੁਰ ਗਿਆ। ਪਾਪ ਕਰਨ ਵਾਲੀ ਉਹਨੂੰ ਵੀ ਪਛਤਾਵਾ ਹੋਣ ਲੱਗ ਗਿਆ ਵੀ ਕੀਤਾ ਤੇ ਮੈਂ ਸੀ, ਉਸ ਮਹਾਂਪੁਰਸ਼ ਦਾ ਕੀ ਕਸੂਰ ਸੀ, ਮੇਰੀ ਵਜ੍ਹਾ ਕਰਕੇ ਉਹ ਵਿਚਾਰੇ ਦੀ ਬਾਂਹ ਵੱਢੀ ਗਈ, ਉਹਦੀ ਜ਼ਿੰਦਗੀ ਚੰਗੀ ਸੀ, ਉਹ ਤੇ ਆਪਣੀ ਮੌਜ ਵਿੱਚ ਰਹਿੰਦਾ ਸੀ, ਰੱਬ ਰੱਬ ਕਰਦਾ ਸੀ, ਨਾਮ ਜਪਦਾ ਸੀ, ਬੇਪਰਵਾਹ ਸੀ, ਕਿਸੇ ਤੋਂ ਰੁਪਈਆ ਨਹੀਂ ਸੀ ਲੈਂਦਾ, ਕਿਸੇ ਨਾਲ ਉੱਠਦਾ ਨਹੀਂ ਸੀ ਬਹਿੰਦਾ। ਮੈਂ ਕੀ ਕੀਤਾ? ਦੇਖੋ ਬੰਦਾ ਪਾਪ ਕਰਦਾ ਹੈ, ਜਦੋਂ ਕਰਦਾ ਉਹਨੂੰ ਨਹੀਂ ਪਤਾ ਲੱਗਦਾ, ਕੁਛ ਮਹੀਨਿਆਂ ਦਿਨਾਂ ਬਾਅਦ ਉਹਨੂੰ ਪਛਤਾਵਾ ਹੁੰਦਾ, ਮੈਂ ਕਿਉਂ ਕੀਤਾ, ਸਾਧੂ ਕਿੱਥੇ ਗਿਆ, ਉਹਦੇ ਨਾਲ ਕੀ ਕੁਝ ਹੋਇਆ। ਤੇ ਇੱਥੇ ਜਿਹਨੇ ਆਹ ਸਭ ਕੀਤਾ ਉਹ ਕੌਣ ਹੈ? ਸਮਾਂ ਸਮਾਪਤ ਹੈ, ਕੱਲ ਦੇ ਦੀਵਾਨਾਂ ਚ ਸਰਵਣ ਕਰਾਂਗੇ। ਵਾਹਿਗੁਰੂ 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 ਵਾਹਿਗੁਰੂ।